जय गुरु जी, सब संगत को प्रणाम। सोचा हुक्म है तो गुरु जी के साथ जो जर्नी है या रब के साथ जो जर्नी है वो तो इंडिविजुअलिस्टिक होती है, अपनी अपनी होती है। पर जब जो उसकी मंजिल है भगवान हमारे गुरु जी सदाशिव, उनके साथ जब साक्षात्कार हो जाए तो सारे रास्ते वहीं मिलते हैं। तो चाहे और हमारे गुरु जो जहां पे है उसको वहीं पे मिलते हैं। तो मेरा पहली बारी फॉन्ट के हिसाब से शुरू हुआ 2001 में। मैं छोटे मंदिर आया था भैया भाभी के साथ, वो पहले जुड़े थे मेरे से। और मैं उस वक्त, मैं डॉक्टर हूं तो उस वक्त मैं पीजीआई में था चंडीगढ़ में। आया तो गुरुजी जब किचन कैबिनेट पे बैठे थे, किचन के साथ जो कैबिनेट है छोटे मंदिर में, वहां गुरुजी बैठे थे और भाभी ने इन्हें भी इंट्रोड्यूस कराया कि ये मेरा देवर है। फिर गुरुजी ने क्या ठीक है चंगा मुंडा है। एंड देन भाभी सेड वन थिंग कि गुरुजी लंदन जाना चाहता है, जबकि दैट वॉज जस्ट गल करते थे, कभी आज कुछ प्लान नहीं किया। गुरु जी ने कहा तो ताई आया है। मैं कहा नहीं गुरु जी, अले ऐसा नहीं है। एंड देन गुरु जी सेड चल दिल्ली आ जा। नाउ लुकिंग बैक समझ आता है कि गुरु जी के दरबार या गुरु जी दे एक भी अक्षर भावे मजाक हो, भावे डांट हो, वो भी खाधी हुई है, पर लाइफ का सार है, जिंदगी का सार है। जो उन्होंने हूं क्या सी अले भी समझ नहीं आता, पर उन्होंने क्या दिल्ली आ जा। तो वो दिन दो साल फिर मैं या तीन साल दिल्ली ची, दो साल नॉट कि मेरा उदो कोई प्लान भी है, पीजीआई में है, पीजीआई फैकल्टी पोस्ट में चाहता सी, वो मिली भी पावे टेम्परेरी अगे भी, बट ही सेड सो इट हैड टू हैपन। वो अपनी संगत सब जानते हैं। आए दिल्ली आए तो उतो फिर स्वर्ग शुरू होया। पंजाब च भी दपेंद्र अंकल गद्दी लाते थे महीने च एक बारी, उदो साडे डबल मजे होंगे थे, पंजाब की पक्की बाणी ते इत्थे फिर दिल्ली वाली भी गुरु जी सुनांदे होंदे सी। दोवें आए ते स्वर्ग शुरू होया, कोई मिराकल नहीं। गुरु जी कहंदे सी काली विच चमत्कार नूं नमस्कार, कोई चमत्कार नहीं। मतलब जो इस तरह बयान होवे शुरू तो कि एदे नाल होया ते फिर समझ आई गुरु की मेहर सी कि हौली हौली सत्संग जाते गए बहते गए। पहला शायद चलो जी वीर जी जाते भाभी जाते चाहिए, फिर ठीक है गुरु ने जाइए, फिर अपने आप यही सब कुछ है, यही सदाशिव है। जिन्हें जिस तरह उन्होंने सोच दिती समझ दिती विश्वास बनता गया। पर चमत्कार होया भी, चमत्कार हुण समझ आता है, सब तो वड्डा सी दर्शन। उदो असी अपने आप ही, दिस इज अगेन ट्रू, पता नहीं की मन च रजा आई या गुरु जी ने बख्शीश की, असी वड्डे मंदिर चले गए। कोई फंक्शन नहीं, कुछ नहीं, मतलब हूं भी नहीं पता क्यों गए थे, शायद शायद भाभी ने शिव प्लान पूरा किया, जो भी थी वी वेंट देयर। ते समय लो असी तीन चार होवांगे उत्थे, चार या दस बंदे। अचानक आ गया जी मैसेज, गुरु जी आ रहे हैं। गुरु जी मतलब दिल की धड़कन वज जाती थी, थोड़ी सोच बंद हो जाती है, एक्साइटमेंट भी होती है। गुरु जी आ गए तो उस दिन अजीब जी गल थी कि शायद दो जी मैं कॉल आवाज, वैसे फर्स्ट टाइम सी या केड़ा टाइम सी, उन्होंने पूछा कि हाँ भी कितना आए हो, सी क्या जी शिवपुरा का भोगपान आए अस पढ़े हैं। पहला शायद मेरे को, फिर मेरी वाइफ को पूछा, हूँ अभी सोच रहे गुरु जी कहने केड़े आए हैं शिवपुरा पढ़ के। पर फिर उन्होंने मंदिर की सीढ़ियां थले जो मत्था टेकया तो पूछा कितों है, कितों है। देखो अपनी समझ में जवाब दे रहा है ना जी, अपने मेरे पेरेंट्स का घर, वेती का घर, मयूर बना क्या मयूर विहार, कहते लगता नहीं। आप मत्था टेकता गुरु, गुरु कितों बोलता कितों समझ आना सी। पर हूं जो मैं पिछे मुड़ के वेखा तो मैं बारहवीं के बाद कलकत्ते च अपनी MBBS की, चंडीगढ़ PGI की, 2005 तो यूके च है ना, मम्मी डैडी की सेवा जो भी ऐसा वीर जी ने की है।
ਮੇਰੇ ਵੀ ਅੱਜ ਮੇਰਾ ਟਾਈਮ ਥੋੜਾ ਹੀ ਸੀ। ਸੋ ਮੈਨੇ ਕਿ ਗੁਰੂ ਨੂੰ ਸਮਝਣ ਦੀ ਲੋੜ ਹੀ ਨਹੀਂ ਹੈ। ਗੁਰੂ ਚੇਲੇ ਦਾ ਜੋ ਰਿਲੇਸ਼ਨ ਹੈ ਹੁਕਮ ਹੈ, ਹੁਕਮ ਮੰਨੋ ਤਾਂ ਗੁਰੂ ਹੈ ਨਹੀਂ ਤਾਂ ਨਹੀਂ। ਤੇ ਸਾਡੇ ਗੁਰੂ ਤੇ ਸਾਰੇ ਜਾਣਦੇ ਹੈ, ਆਲ ਪ੍ਰੈਕਟੀਕਲ ਨੋ ਥਿਊਰੀ, ਉਹ ਵੀ ਉਹਨਾਂ ਤੇ ਮੇਰ ਸੀ। ਕਿਉਂਕਿ ਜੇ ਥਿਊਰੀ ਚ ਪੈ ਜਾਈਏ ਤਾਂ ਫਿਰ ਸਾਰੀ ਜ਼ਿੰਦਗੀ ਨਿਕਲੀ ਹੋਈ ਹੈ ਪਹਿਲਾਂ ਵੀ। ਜਿਸ ਤਰ੍ਹਾਂ ਪਹਿਲਾਂ ਕਹਿੰਦੇ ਸੀ ਕਿ ਲੌਜਿਕ ਨਾ ਲਾਓ, ਉਹ ਵੀ ਉਹਨਾਂ ਦੀ ਮੇਹਰ ਹੈ। ਕਿਉਂਕਿ ਜੇ ਮੈਂ ਲੌਜਿਕ ਕਦੇ ਲਾਈ, ਜੇ ਇਨਵਰਡ ਲਾਈ ਹੈ ਲੌਜਿਕ, ਤਾਂ ਫਿਰ ਸੋਚਿਆ ਕਿ ਅਸੀਂ ਕੱਖਪਤੀ ਹਾਂ, ਲੱਖਪਤੀ ਹਾਂ, ਕਰੋੜਪਤੀ ਹਾਂ, ਕੀ ਹਾਂ, ਕੀ ਪੜ੍ਹਾਈ ਹੈ, ਡਾਕਟਰ ਹਾਂ, ਕੀ ਹੈ, ਕੋਈ ਕਰਮ ਵੱਡੇ ਹੈ, ਕੀ ਕਰਮ ਹੈ। ਠੀਕ ਹੈ, ਚਲੋ ਬਹੁਤ ਸੋਚਿਆ ਕਿ ਚਲੋ ਰਿਸ਼ਵਤ ਨਹੀਂ ਲੈਂਦੇ, ਪਰ ਉਹ ਵੀ ਜੇ HOD ਕਹਿ ਦੇ ਕਿ ਇਹਨੂੰ ਵੇਖਣਾ, ਇਹ ਮੇਰੇ ਇੱਥੋਂ ਆਇਆ ਉੱਥੋਂ ਆਇਆ, ਤਾਂ ਉਹ ਵੀ ਅਸੀਂ ਵੇਖਦੇ ਹੀ ਹਾਂ। ਅਤੇ ਬਾਕੀ ਪਾਸ ਤਾਂ ਖੂਬ ਸੀ। ਸੋ ਕਿਹੜਾ ਕਰਮ ਹੈ, ਕਿਹੜਾ ਜਨਮ ਹੈ ਜਿਹਦੇ ਨਾਲ ਕਿ ਰੱਬ ਮਿਲ ਜਾਏ, ਅਤੇ ਇਹਦੇ ਵਾਸਤੇ ਸਾਡੇ ਉੱਤੇ ਮੇਹਰ ਸੀ ਕਿ ਕਹਿੰਦੇ ਸੀ ਲੌਜਿਕ ਨਾ ਲਾਓ, ਨਹੀਂ ਤਾਂ ਕੁਛ ਵੀ ਨਹੀਂ ਹੈਗਾ ਜਿਹਦੇ ਨਾਲ ਰੱਬ ਆਵੇ ਸੱਚਖੰਡ ਤੋਂ, ਨਾਲ ਬੈਠੇ ਛੂਨ ਦੇ ਅਤੇ ਦਰਸ਼ਨ ਦੇ। ਅਤੇ ਉਹ ਸਵਰਗ ਸੀ, ਵੱਡੇ ਮੰਦਰ ਅਸੀਂ ਪਹੁੰਚ ਜਾਣਾ, ਵੱਡੇ ਮੰਦਰ ਗੁਰੂ ਜੀ ਨੇ ਉਦੋਂ ਕਹਿ ਲਓ ਕਿ ਐਸਾ ਬਣ ਗਿਆ ਸੀ ਕਿ ਅਸੀਂ ਜਾਣਾ ਤੇ ਗੁਰੂ ਜੀ ਨੇ ਵੀ ਆ ਹੀ ਜਾਣਾ ਫ੍ਰੀਕੁਐਂਟਲੀ। ਉਹਦੇ ਚ ਨਿਊ ਈਅਰ ਈਵ ਵੀ ਸੀ, ਕੋਈ ਫੰਕਸ਼ਨ ਨਹੀਂ ਸੀ, ਕੁਛ ਨਹੀਂ ਸੀ, ਪਹੁੰਚ ਗਏ ਅਸੀਂ ਤੇ ਮੇਰੀ ਵਾਈਫ ਨੇ, ਰਾਜ ਨੇ ਤੇ ਭਾਬੀ ਨੇ ਵੀ ਡਾਂਸ ਕੀਤਾ ਗੁਰੂ ਜੀ ਦੇ ਸਾਹਮਣੇ। ਉਹ ਹੁਣ ਭੁੱਲਦੇ ਨਹੀਂ ਹੈ ਨਿਊ ਈਅਰ ਈਵ, ਜਦੋਂ 10-20 ਸੰਗਤ ਹੋਵੇ ਤੇ ਸਭ ਹੋ ਰਿਹਾ ਹੋਵੇ। ਫਿਰ ਇਸ ਤਰ੍ਹਾਂ ਗੁਰੂ ਜੀ ਨੇ ਇੱਕ ਦਿਨ, ਅਸੀਂ ਉੱਥੇ ਸੀ ਤੇ ਗੁਰੂ ਜੀ ਨੇ ਕਿਹਾ, ਤੁਹਾਨੂੰ ਪਤਾ ਹੁੰਦਾ ਕਿ ਕਦੇ ਕਦੇ ਗੁਰੂ ਜੀ ਗੱਲ ਕਰ ਰਹੇ ਹੁੰਦੇ ਹੈ, ਪਰ ਤੁਹਾਡੇ ਵਾਸਤੇ ਵੀ ਹੁੰਦੀ ਉਹ ਗੱਲ, ਉਹਨਾਂ ਦੇ ਅੱਖਾਂ ਤੋਂ ਜਾਂ ਜਿਸ ਤਰ੍ਹਾਂ ਵੀ ਗੁਰੂ ਜੀ ਕਈ ਤਰੀਕੇ ਨਾਲ ਸਮਝਾਉਂਦੇ ਹੈ ਨਾ। ਉਹਨੇ ਕਿਹਾ ਮੰਡਲ ਸੇਵਾ ਕਰਿਆ ਕਰੋ। ਸੋ ਦੈਟ ਇਜ਼ ਹਾਊ ਵੀ ਵਰ ਬਲੈਸਡ ਟੂ ਬੀ ਪਾਰਟ ਆਫ ਦੀ ਬੜੇ ਨਾਮ ਦੇ ਸੇਵਾ ਸ਼ੁਰੂ ਤੋਂ। ਤੇ ਉਹ ਜੀ ਸਵਾਦ ਸੀ, ਜਲੇਬੀ ਪ੍ਰਸ਼ਾਦ, ਚਾਹ ਪ੍ਰਸ਼ਾਦ, ਮੀਚ ਸੇਵਾ ਕਰਨੀ, ਉਹ ਅਲੱਗ ਸਮਾਂ ਸੀ। ਵੈਸੇ ਪੁਰਾਣੀ ਸੰਗਤ ਨਵੀਂ ਸੰਗਤ ਕੋਈ ਫਰਕ ਨਹੀਂ, ਜੋ ਜੁੜੇ ਹਾਂ ਅਸੀਂ ਪਿਛਲੇ ਕਰਮਾਂ ਤੋਂ ਜੁੜੇ ਹਾਂ, ਗੁਰੂ ਜੀ ਨੇ ਦੱਸਿਆ ਵੀ ਬੈਠੇ ਪਿਛਲੇ ਜਨਮਾਂ ਤੋਂ ਜੁੜੇ ਹਾਂ। ਪਰ ਉਹ ਜੋ ਸਵਾਦ ਸੀ ਉਹ ਚੱਲਿਆ ਦਿੱਲੀ ਚ 2 ਸਾਲ। ਫਿਰ ਜਿਸ ਤਰ੍ਹਾਂ ਹੁੰਦਾ ਗੁਰੂ ਜੀ ਜਾਣਦੇ, ਗੁਰੂ ਜੀ ਦੀ ਇੱਕ ਦਿਨ ਗੁਰੂ ਜੀ ਨੇ ਕਹਿਤਾ ਬਈ ਹੁਣ ਹਫ਼ਤੇ 'ਚ ਇੱਕ ਦਿਨ ਆਉਣਾ ਹੈ, ਬਸ ਉਹ ਸਮਝੋ ਕਿ ਪਿਆਰ ਪਿਆ ਹੁੰਦਾ ਤੇ ਜ਼ਮੀਨ ਸਿੱਕ ਜਾਂਦੀ ਹੈ ਪੈਰਾਂ ਥੱਲੋਂ। ਪਹਿਲਾਂ ਰਾਜ ਨੂੰ ਕਿਹਾ, ਮੈਂ ਕਿਹਾ ਚਲੋ ਸ਼ਾਇਦ ਮੈਂ ਆਪਣੇ ਫਿਰ ਟਰਾਈ ਕਰ ਲਾਂ। ਮੈਂ ਕਿਹਾ ਗੁਰੂ ਜੀ ਕੋਲ, ਗੁਰੂ ਜੀ ਜਿਹੜਾ ਤੁਸੀਂ ਕਿਹਾ ਕਿ ਹਫ਼ਤੇ 'ਚ ਇੱਕ ਵਾਰੀ ਆਉਣਾ, ਰਾਜ ਵਾਸਤੇ ਕਿ ਮੇਰੇ ਵਾਸਤੇ ਵੀ ਹੈ। ਉਹਨੇ ਪਤਾ ਹੁੰਦਾ ਹੈ ਨਾ ਕਿ ਇਹ ਕਿਵੇਂ ਦੇ ਬੰਦੇ ਨੇ, ਕਹਿੰਦੇ ਨੇ ਤੇਰੇ ਵਾਸਤੇ ਵੀ ਹੈ। ਨੋਟ ਕਿ ਇਟ ਵਾਜ਼ ਅ ਬਲੈਸਿੰਗ ਘਟੀ ਉਸ ਤਰ੍ਹਾਂ ਹੋਈ, ਬਟ ਦੀ ਵੈਰੀ ਫੈਕਟ ਕਿ ਆਈ ਐਮ ਗੋਇੰਗ ਟੂ ਕਨਫਰਮ ਵੇਅਰ ਐਜ਼ ਇਟ ਇਜ਼ ਕੁਆਇਟ ਕਲੀਅਰ। ਸੋ ਜਿਹੜਾ ਮਿਰਾਕਲ ਸੀ, ਇੱਕ ਦਰਸ਼ਨ ਸੀ, ਇੱਕ ਸੇਵਾ ਸੀ, ਇਹਨਾਂ ਦੋਵਾਂ ਚ ਚਲਦੇ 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 ਜੋ ਪ੍ਰਸ਼ਨ ਉਹਨੇ ਆਪਣੇ ਆਪ ਗੁਰੂ ਜੀ ਦੇ ਸ਼ਬਦਾਂ ਚ ਜਾਂ ਸੰਗਤ ਜਾਂ ਸਤਸੰਗ ਚ ਜਵਾਬ ਮਿਲਦੇ ਜਾਣੇ। ਦੋ ਚੀਜ਼ਾਂ ਗੁਰੂ ਜੀ ਦੀ, ਇੱਕ ਸਭ ਤੋਂ ਵੱਡੀ ਮੇਹਰ ਰਹੀ ਹੈ ਕਿ ਉਹਨੇ ਸਭ ਕੁਛ ਵਿਖਾਇਆ, ਜਿਹੜਾ ਆਲ ਪ੍ਰੈਕਟੀਕਲ ਨੋ ਥਿਊਰੀ ਸੀ ਵਿਖਾਇਆ ਉਹਨਾਂ ਨੇ, ਜਿਹਨਾਂ ਨੇ ਕਿਹਾ ਕੀੜੇ ਹਾਂ ਅਸੀਂ ਉਹ ਵੀ ਵਿਖਾਇਆ, ਸੰਗਤ ਕੀੜੀ ਹੈ, ਕੀੜਾ ਹੈ ਜਾਂ ਮੈਂ ਕੀੜਾ, ਉਹਨਾਂ ਨੇ ਬਿਲਕੁਲ ਸਾਕਸ਼ਾਤ ਵਿਖਾਇਆ ਹੋਇਆ। ਜਰਨੀ ਵੱਡਾ ਹਿੱਸਾ ਸਾਇਲੈਂਸ ਸੀ, ਗੁਰੂ ਜੀ ਗੱਲਾਂ ਹੋਣੀਆਂ ਤੇ ਜਿਹੜੀ ਗੁਰੂ ਜੀ ਨੇ ਮੇਹਰ ਕੀਤੀ ਸੀ ਕਿ ਕਦੀ ਮੰਗਿਆ ਨਹੀਂ, ਕੌਨਸ਼ੀਅਸਲੀ ਕੋਈ ਪਦਾਰਥ ਨਹੀਂ ਮੰਗਿਆ, ਉਹਨਾਂ ਗੁਰੂ ਜੀ ਨੇ ਆਪਣੇ ਆਪ ਸਤਸੰਗ ਸਮਝਾਤਾ ਸੀ। ਤੇ ਜਿਸ ਤਰ੍ਹਾਂ ਤੁਸੀਂ ਜਿੰਦੇ ਜਾਂਦੇ ਹੋ ਤੇ ਜਿਸ ਤਰ੍ਹਾਂ ਤੁਹਾਨੂੰ ਫਿਰ ਗੁਰੂ ਜ਼ਿੰਦਗੀ ਦਿੰਦਾ ਹੈ, ਫਿਰ ਉਹ ਸਮਝ ਵੀ ਆਉਂਦੇ ਕਿ ਕਿਉਂ ਕਹਿੰਦਾ ਗੁਰੂ ਇਸ ਤਰ੍ਹਾਂ। ਤੇ ਜਦੋਂ ਆਲ ਪ੍ਰੈਕਟੀਕਲ ਨੋ ਥਿਊਰੀ ਹੈ, ਫਿਰ ਉਹਦੇ ਬਾਅਦ ਜਿਹੜੇ ਗੁਰੂ ਜੀ ਦੇ 2-4 ਹੁਕਮਨਾਮੇ ਨੇ ਜਾਂ ਉਹਨਾਂ ਨੇ ਜੋ ਸਾਰ ਦਿੱਤਾ ਹੈ, ਉਹ ਸਮਝ ਲਓ ਬਾਕੀ ਦੇ ਹਿਸਾਬ ਨਾਲ ਤੇ ਪਾਰਸ ਹੈ।
जो पोथियां पोथियां पढ़ के वहां से उन्होंने चार अक्षर दस्या होया ऐसा कह लो कि एक नुहार दी सोस मार दी। सो ओहदे वास्ते जो गुरु जी ने कहा वह ना मनना तो फिर मतलब फायदा की है। सो एक चीज समझ आई, प्यार रखो। सो यह जी वड्डी गल सी जी नहीं होंगी पर समझ आ गई थी कि सबमिशन नीवे हो जाओ। वो गुरु की मेहर होंगी है, नीवा असी तो की होना है क्योंकि अपने आप च रहने जो प्रोफेशनल वर्ल्ड च जाइए उत्थे फिर अपना काम विखाना पैंदा है तो अपना अपना करते करते यह चुकना बहुत मुश्किल है। वही गुरु की मेहर है कि वो मंदिर तो उच्चा है, मस्जिद तो उच्चा है, जनतर तो भी उच्चा ही है क्योंकि जनेई में अल्लाह देखना मुश्किल है, क्रॉस च रब देखना मतलब कृष्ण है वो देखने मुश्किल ने, पर साडे गुरु सारे दर्शन कराते, इन्ना चूचा उठा के सारे दर्शन कराते, ताही सारे इत्थे जो नहीं मनते उन्हें नहीं मिलते। इस तरह चलता रहा, मेहर होंगी रही, इन्हें मेरे पांजे की है, एपिलेप्सी ठीक हो, मेरी मम्मी का अगेंस्ट कार्डियोलॉजिस्ट इंटरवेंशन, एंजाइना ठीक होया, मेहर चलती रही। एंड देन जो स्वाद आ जाए कि ए रब है, पहली बार जो सेवा की सी, फिर छोटे मंदिर भी गए सी, तो उदो गुरु जी ने अखा मटका के वेख्या सी, समझ आती जो गुरु जी अखा मटका आते फिर दो तीन दिन नींद नहीं आती, असी बड़े खुश। फिर लंडन का चैप्टर भी शुरू होया, गुरु ने पता थी कि इन्हें तो की करना है, फिर है ना गुरु जी साढ़े मेहर करते होंगे थे, कहते होंगे थे चल ये लाई, मैं कुछ कम दे देंगे थे कि जो तुम गुरु नाल जुड़े रहो, जिन्हें तुहाडे कर्मां नूं तुहानूं चाहिए कि वह तो गुरु तुहाडे ते मेहर करे होंगी रहे। That is my interpretation. गुरु जी माफ करन। सो मतलब उससे पहले भी मैं सेम कंस्ट्रक्ट जॉब वास्ते जॉब ऑफर ही हुई थी, असं मना करता थी क्योंकि असं क्या नहीं, असं पहला वेखना है, तो उदो गुरु जी दिल्ली का चैप्टर चल रहा था, घूमे जी यार गुरु ने कहा कि चलो जी ये करके आए। असं तो की करना थी, घूमे घूमे जो गुरु जी ने जिस तरह कहा उस तरह आ गए, अकल तो पहला भी घट सी, मतलब अज की गल कोई है, तो जो सी हम जाके गुरु जी चरणों च बह गए, हम तो ना समझ आए कि देनी किस तरह लाई डांट, फिर जैसे पीछे देखिया फिर समझ आया करना की थे, गुरु जी सब सब पता चाहिए गुरु जी हमें जानते सी थोड़े कल्याण वास्ते होंगे, कोई होया। फिर जो रिजल्ट आ गया, दिस इज द मोमेंट आई रिमेंबर, गुरु जी के छोटे मंदिर गुरु जी के चरणों च, द ब्यूटी ऑफ द जर्नी वॉज की साइलेंस वॉज द मेन लैंग्वेज, जो भी गुरु जी नाल समझ आई नहीं आई शब्दों की लोड़ नहीं पई, पर जो भी गल की गुरु जी ने सुनिया, ही लेंट हिज ईयर्स, उन्होंने मेहर वो तो कहना जो सचखंड चो आते जो सुन भी लेंगे सीते, तो मैं क्या गुरु जी थोड़ी कृपा नाल हो गया, मेरे नाल हो गया। द फर्स्ट वर्ड ही सैड वॉज डॉक्टर हिंदुस्तान चकून रुकू, हम ए हम गुरु जानता है ना, कोई मेरे च कोई वह जो कोई डॉक्टर तो है नहीं थी जिन्हें कि मैंने हिंदुस्तान च इट पुटे डॉक्टर मिलते थे उस इट के बंदे, पर उन्होंने क्या तो बड़ी संगत है जी अपने फॉरेन दे सारे कैंसल कर देंगी है तो कि गुरु जी का हुक्म है। So now this is what he said. And I said, Guruji, jis tarah tuhade hukam, jis tarah tuhade meher, jis tarah hukam. Now this is, eh hai gi kal sari, keh do ek mint di honi hai. But then there was a pause. Guruji ne udha jawab nahi ditta, keh lo ek skint keh lo ya puri meri jindagi keh lo, rok ke phir keh ja doctor ja. And trust me,
ਉਸ ਵੇਲੇ ਜਿਹੜੀ ਫੀਲਿੰਗ ਸੀ ਮੈਨੂੰ ਸਮਝ ਆ ਗਈ ਸੀ ਕਿ ਇਹ ਜ਼ਿੰਦਗੀ ਦਾ ਹੁਕਮਨਾਮਾ ਹੈ। ਮੇਰਾ ਓਰੀਜਨਲ ਕੰਟਰੈਕਟ 2 ਸਾਲ ਵਾਸਤੇ ਸੀ ਤੇ ਨਾ ਕੋਈ ਮੈਂ ਉਹਨੂੰ ਵਧਾਉਣ ਵਾਸਤੇ ਕੁਛ ਕੋਈ ਸਿਫਾਰਿਸ਼ ਲਈ ਕੁਛ ਵੀ ਹੋਈ, ਪਰ ਉਦਣ ਸਮਝ ਆ ਗਿਆ ਸੀ ਕਿ ਗੁਰੂ ਨੇ ਉਹਦਾ ਪਿੱਛਾ ਵੇਖ ਕੇ ਭੇਜ ਰਹੇ ਨੇ। ਐਂਡ ਦੈਨ ਦੀ ਜਰਨੀ ਸਟਾਰਟਡ ਫੋਰ ਦੀ ਇੰਗਲੈਂਡ ਚੈਪਟਰ। ਉਹਦੇ ਬਾਅਦ ਜਿਹੜੇ ਸਾਡੇ ਵੀਜ਼ਾ ਵੂਜ਼ਾ ਲੱਗਣੇ ਸੀ ਉਹ ਨਹੀਂ ਆਉਣੇ ਤੇ ਡਾਕਟਰ ਗੁਰੂ ਜੀ ਨੇ ਫਿਰ ਬਲੈਸਿੰਗ ਦੇਣੀ, ਦਫਾ ਹੋ ਤੂੰ ਇਸ ਥੱਲੇ ਇੱਥੇ ਹੀ ਹੈ। ਮੇਰੀ ਵਾਈਫ ਨੂੰ ਕਿਹਾ ਕਿ ਚੱਲ ਤੂੰ ਵੀ ਅੰਗਰੇਜ਼ਾਂ ਨੂੰ ਠੀਕ ਕਰੀ, ਪਾਉਂਡ ਤੇ ਡਾਲਰ ਕਮਾਈ, ਵਿਚ ਆਰ ਆਲ ਇਟ ਬਲੈਸਿੰਗਸ। ਇਨ ਵਨ ਵਰਡ ਇਹਦਾ ਹੀ ਪ੍ਰੋਫੈਸ਼ਨਲ ਕੈਰੀਅਰ, ਕਿਉਂਕਿ ਉਹ ਜੋ ਕਾਲ ਸੀ ਉਹ ਮੇਰੇ ਵਾਸਤੇ ਸੀ, ਪਰ ਇਹਦਾ ਹੀ ਪ੍ਰੋਫੈਸ਼ਨਲ ਕੈਰੀਅਰ ਉਹਨਾਂ ਅਕਸ਼ਾਂ ਨਾਲ ਬਣ ਗਿਆ। ਸ਼ੀ ਇਜ਼ ਅ ਗਾਇਨੀਕੋਲੋਜਿਸਟ ਐਜ਼ ਵੈਲ। ਤੇ ਪਹਿਲੀ ਵਾਰੀ ਜਦੋਂ ਗੁਰੂ ਜੀ ਦੇ ਦਰਸ਼ਨ ਹੋਏ ਸੀ ਉਦੋਂ ਰਾਜ ਬਾਹਰ ਬੈਠੀ ਸੀ, ਮੈਂ ਅੰਦਰ ਸੀ, ਤੇ ਉਦੋਂ ਵੀ ਇੰਗਲੈਂਡ ਦੀ ਸੰਗਤ ਆਈ ਹੋਈ ਸੀ ਗੁਰੂ ਜੀ ਕੋਲ। ਜਦੋਂ ਉਦੋਂ ਮੈਂ ਗੁਰੂ ਜੀ ਠੀਕ ਚਰਨਾ ਚ ਸੀ, ਜਦੋਂ ਚਰਨਾ ਦਾ ਵੀ ਬਣਦਾ ਹੈ ਜੇ ਦੀਵਾਰ ਦੇ ਨਾਲ ਸਹਾਰਾ ਟੇਕ ਕੇ ਲਓ ਤੇ ਅੱਗੇ ਪੈਰ ਉਸ ਵਿੱਚ ਬੈਠੇ ਹੋਏ ਸੀ। ਤੁਸੀਂ ਕਹਿੰਦਾ ਫੋਰਗੇਟ ਈਦਰ ਦੀ ਫਰੇਗਰੈਂਸ ਔਰ ਦੀ ਐਕਸਪੀਰੀਅੰਸ ਔਰ ਹੈ ਨਾ ਗੁਰੂ ਜੀ। ਜਦੋਂ ਰਾਜ ਕੋਲ ਪਹੁੰਚੇ ਉਸ ਆਂਟੀ ਨੂੰ ਕਿਹਾ ਸਤਸੰਗ ਕਰੋ। ਉਹ ਆਂਟੀ ਨੂੰ ਕੋਈ ਗਾਇਨੀਕੋਲੋਜੀਕਲ ਪ੍ਰੋਬਲਮ ਸੀ ਐਂਡ ਮਾਈ ਵਾਈਫ ਇਜ਼ ਅ ਗਾਇਨੀਕੋਲੋਜਿਸਟ। ਜਦੋਂ ਦਾ ਸਤਸੰਗ ਹੋ ਗਿਆ ਗੁਰੂ ਜੀ ਹੱਸੇ ਤੇ ਰਾਜ ਨੂੰ ਕਹਿੰਦੇ ਤੂੰ ਇਹਨੂੰ ਠੀਕ ਕਰ ਲੈਂਦੀ। ਪਰ ਇੰਨੇ ਪਿਆਰ ਨਾਲ ਦੱਸਦੇ ਸੀ ਕਿ ਡਾਕਟਰੀ ਵੀ ਕੁਛ ਨੀ, ਤੁਸੀਂ ਵੀ ਕੁਛ ਨੀ, ਤੁਹਾਡੇ ਵਿੱਚ ਰੱਬ ਆ ਕੇ ਬੈਠਾ। ਬੜਾ ਟਾਈਮ ਲੱਗਦਾ ਸਮਝਣ ਨੂੰ, ਪਰ ਇਹ ਮੇਰ ਸੀ ਕਿ ਸਮਝ ਆ ਗਈ। ਸੋ ਮਿਰੈਕਲ ਜਿਹੜੀ ਛੋਟੀ ਬੁੱਧੀ ਨਾਲ ਸਮਝ ਆਇਆ ਕਿ ਗੁਰੂ ਜੀ ਨੇ ਖੂਬ ਚਮਤਕਾਰ ਵੀ ਵਿਖਾਏ ਬਾਅਦ ਚ ਵੀ ਜਦੋਂ ਲੋੜ ਹੁੰਦੀ ਉਦੋਂ, ਪਰ ਉਹ ਇਹਦੇ ਵਾਸਤੇ ਹੀ ਹੈ ਕਿ ਅਸੀਂ ਬੰਦੇ ਬਣ ਜਾਈਏ। ਇਟਸ ਦੀ ਨੈਕਸਟ ਸਟੈਪ ਇਨ ਸੈਲਵੇਸ਼ਨ, ਕਿਉਂਕਿ ਸਾਡੇ ਕਰਮਾਂ ਦੇ ਇੰਨੇ ਵੱਡੇ ਵੱਡੇ ਪੱਥਰ ਪਾਲ ਹੈਗੇ ਨੇ, ਭਾਵੇਂ ਸਰੀਰ ਦੇ ਹੋਣ, ਭਾਵੇਂ ਪੈਸੇ ਦੇ ਹੋਣ, ਭਾਵੇਂ ਧੀ ਪੁੱਤਰਾਂ ਦੇ ਹੋਣ, ਭਾਵੇਂ ਕਹਿ ਲਓ ਜੋ ਵੀ। ਇਹਦੇ ਵਾਸਤੇ ਕੈਂਸਰ ਵੀ ਇਵੈਪੋਰੇਟ ਹੁੰਦੇ ਹੈ, ਬਲੌਕ ਆਰਟਰੀਜ਼ ਵੀ ਖੁੱਲਦੀਆਂ ਹੈ, ਸਾਲਾਂ ਦੇ ਲੋਨ, ਸਾਲਾਂ ਦੇ ਜਾਇਦਾਦ ਦੇ ਕੰਮ, ਯੂ ਨੇਮ ਇਟ ਐਂਡ ਇਟ ਹੈਪਨਸ। ਜਿਨ੍ਹਾਂ ਨੇ ਕਦੀ ਪਾਸ ਨਹੀਂ ਹੋਣਾ ਸੀ ਉਹ ਵੱਡੀ ਵੱਡੀ ਡਿਗਰੀਆਂ ਲੈ ਕੇ ਨਿਕਲਦੇ ਹੈ, ਜਿੱਥੇ ਨਹੀਂ ਸੀ ਲਾਦ ਉੱਥੇ ਲਾਦ, ਜੋ ਜੋ ਸਿੱਖੋ ਸਭ ਚਮਤਕਾਰ ਨੂੰ ਤੁਸੀਂ ਜਿਸ ਤਰ੍ਹਾਂ ਡਿਫਾਈਨ ਕਰ ਲਓ, ਮਤਲਬ ਜੋ ਰੱਬ ਨੇ ਨਹੀਂ ਲਿਖਿਆ ਉਹ ਮਿਲਦਾ, ਜੋ ਆਪਣੇ ਕਰਮਾਂ ਨਾਲ ਕਮਾ ਕੇ ਆਏ ਹੁੰਦੇ ਆ ਜੋ, ਜਾਂ ਜੋ ਗਵਾ ਕੇ ਆਏ ਹੁੰਦੇ ਆ ਗੁਰੂ ਉਹ ਪੂਰੀ ਕਰ ਦਿੰਦਾ। ਪਰ ਉਹ ਹੀ ਹੈ ਕਿ ਜੇ ਮਿਹਰ ਕਰੇ ਤੇ ਸਬਮਿਸ਼ਨ ਨਹੀਂ ਭੁੱਲਦੀ, ਸ਼ੁਕਰਾਨਾ ਨਹੀਂ ਭੁੱਲਦਾ, ਨਹੀਂ ਤਾਂ ਬੰਦਾ ਮਿਹਰ ਚ ਹੀ ਖੋ ਜਾਂਦਾ, ਚਮਤਕਾਰ ਚ ਹੀ ਖੋ ਜਾਂਦਾ। ਇਹਦੇ ਵਾਸਤੇ ਮੰਗ ਕੇ ਤੇ ਗੁਰੂ ਨੇ ਛੋਟਾ ਕਰਨਾ, ਤੇ ਗੁਰੂ ਨੇ ਬਿਨ ਮੰਗੇ ਸਭ ਕੁਛ ਦੇਣਾ। ਉਹ ਹੀ ਜ਼ਿੰਦਗੀ ਦਾ ਸਾਰ ਉਹਨੂੰ ਦਿੱਤਾ ਸੀ ਕਿ ਕਦੀ ਲੋੜ ਨਹੀਂ ਪਈ, ਲੋੜ ਕਦੀ ਪਈ ਵੀ ਤੇ ਰੋਕ ਲਿਆ ਆਪਣੇ ਆਪ ਨੂੰ, ਤੇ ਜਿਸ ਤਰ੍ਹਾਂ ਚਾਹੁੰਦੇ ਸੀ ਜੇ ਨਹੀਂ ਹੋਇਆ ਤੇ ਉਸ ਤੋਂ ਬਹੁਤ ਵਧੀਆ ਹੋਇਆ ਸਭ ਕੁਛ। ਟਰੂ ਲਾਈਫ ਐਕਸਪੀਰੀਅੰਸ ਨਾਲ ਦਿੱਤਾ ਉਹਨਾਂ ਨੇ। ਸੋ ਦੈਨ ਵੀ ਵੈਂਟ ਟੂ ਇੰਗਲੈਂਡ। ਇੰਗਲੈਂਡ ਜਾਣ ਤੋਂ ਪਹਿਲਾਂ ਫਿਰ ਛੋਟੇ ਮੰਦਰ ਚ ਬੈਠੇ ਹੋਏ ਸੀ ਅਸੀਂ, ਗੁਰੂ ਜੀ ਵੀ ਥੱਲੇ ਆ ਕੇ ਬੈਠ ਗਏ ਗੱਦੀ ਲਾ ਕੇ ਪਿੱਛੇ, ਜਿਹੜੀ ਸੀਰੀਅਨ ਦੇ ਨਾਲ ਦੀਵਾਰ ਹੈ ਉੱਥੇ ਬੈਠੇ ਹੋਏ ਸੀ। ਬਾਬੇ ਵੀ ਸੀ ਤੇ ਰਾਜ ਵੀ ਸੀ, ਸਾਰੇ ਸੀ। ਤੇ ਹੁਣ ਦੇਖੋ ਥੋੜੀ ਸ਼ਰਧਾ ਤੇ ਥੋੜੀ ਆਪਣੀ ਜੋ ਵੀ ਕਹਿੰਦੇ ਬੁੱਧੀ ਲਾਈਦੀ ਹੈ ਨਾ, ਥੋੜਾ ਬਹੁਤ ਚਲਾਕੀ ਜੋ ਵੀ ਕਹਿ ਲਓ, ਉਦੋਂ ਹੈਗੇ ਤੇ ਬੇਸਕੂਫੀਆਂ, ਪਰ ਮਨ ਚ ਚਾਹ ਹੈਗੀ ਸੀ ਬਹੁਤ। ਮੈਂ ਗੁਰੂ ਜੀ ਮੈਨਚੈਸਟਰ ਆਇਓ, ਉਹ ਹੱਸੇ ਜਾਂ ਸਮਾਈਲ ਕੀਤੀ ਤੇ ਕਹਿੰਦੇ ਨਹੀਂ। ਅੱਛਾ ਅਸੀਂ ਦੀਪਿੰਦਰ ਅੰਕਲ ਦੀ ਪੰਜਾਬ ਚ ਪੰਜ ਕੁਲਜ ਗੱਦੀ ਵੇਖੀ ਤੇ ਅਸੀਂ ਕਿਹਾ ਫਿਰ ਗੁਰੂ ਜੀ ਗੱਦੀ ਲਾ ਲਈਏ, ਕਹਿੰਦੇ ਨਹੀਂ। ਤੇ ਗੁਰੂ ਜੀ ਨੇ ਕਿਹਾ ਸਤਸੰਗ ਕਰੀ। ਉੱਥੋਂ ਹੁਣ ਮੈਨਚੈਸਟਰ ਦੇ, ਹੁਣ ਪਿੱਛੇ ਮੁੜ ਕੇ ਵੇਖਾਂ ਤੇ ਹੁਣ ਮੈਨਚੈਸਟਰ ਦੇ ਸਤਸੰਗ ਹੋਣੇ ਸੀ ਇਹ ਗੁਰੂ ਕਹਿ ਗਿਆ।
So then we came to England as, दूसरे दिन असिंग लैंड मैनचेस्टर से टाउन हॉल ची क्योंकि गुरु सब फिक्स करके दिता है. वी डिड नॉट नो एनी कॉर्नर ऑफ मैनचेस्टर बट वी वर सो वेल कनेक्टेड विद इन द फर्स्ट वीक. मतलब पहला तो ही गुरु जी ने मेरा जो बॉस से वही मेरा फैमिली फ्रेंड होना है, वही मेरा भावा मामू बनना है. किसी एक संगत के रिलेटिव एक बार फोन किया, उन्होंने बस एक बार दसिया कि इस साइड सिटी से कर लियो, उस साइड ना लियो प्रेफरेबली. उस घर के नाल ही मेरे जेडे सीनियर जेडे तावर के फैमिली मैंबर उदो ही दे लिव्ड ओनली 5 मिनट्स. तो मतलब कि तुम कह लो कि जैसा दिल्ली से उस साम मैनचेस्टर से गुरु जी नाल. पर इतने सारे नास्तिक थे, इतने सारे जो थोड़े बहुत मानते थे वो भी कहते थे कि नहीं गुरु की ब्लैसिंग ना घट करो, तुम अपने को ही रखो, की करना सत्संग करते ऐसे क्या सारी जिंदगी से है नहीं. बट देन इट वेंट आउट ऑफ कॉन्शियस एफर्ट एंड दिस, बट इट वॉज ऑर्डेंड बाई हिम. जो गुरु तो हुक्म होते होना ही है. देन अनदर संगत, उन्होंने फैमिली तो साड़ी फैमिली मिली. अनीता मैनचेस्टर रही थी, दिल्ली जा चुकी सी, फिर वापिस आई. एंड देन वी टॉक अबाउट सत्संग. उसके बाद मैनचेस्टर के सत्संग शुरू हुए. तो ए गुरु जी ने फिर मत देती थी कि असी सब निमित मात्र. हुक्म उन्हों का, सत्संग उन्हों का, ब्लैसिंग उन्हों की, बस निमित मात्र है. उत्थे जो शुरू हो गया सत्संग, आंटी आई तो आंटी ने अपना सत्संग सुनाया. वो जलंधर तो सी, गुरु जी कन्फ्यूज मासी कहते. 80s या उदो की गल है जो उन्होंने गुरु जी ने कहा कि आंटी मैं मैनचेस्टर आना है. आंटी को जवाब नहीं दिता गया कि किस तरह मैनचेस्टर आना है, किस तरह बुलाना है. और साडे पास्यो बड़ा क्लियर सी कि जो होन होना है, जो बाद च होना है, जो सेंचुरी से भी होना, सब गुरु पहले वेख गया, गुरु पहले गुरु हुक्म दे गया. सो रिमेनिंग अपने आकार च रहना, चौके रहना, और जो स्वाद सी वो शुरू होया. एंड देन बाई हिज ग्रेस मैनचेस्टर सत्संग तो जी संगत उन्होंने इंग्लैंड जाके होर जगह भी शुरू किए. सो दो तीन शहरों चो मैनचेस्टर संगत ने जाके दूजे शहर के भी अपने आंदे गुरु बुलाता है, सत्संग करते जाते हैं. बाद चल रहे थे हम टिल हिज ग्रेस. भावे कोरोना सी नहीं सी, भावे लॉकडाउन नहीं सी, बट दिस सत्संग सब कंटिन्यूड. देन गुरु नु मंग के छोटा नहीं करना. सो की मंगोगे, जिंदगी मंगलोगे, की मंगोगे, पैसे तो सब तो छोड़ो है. जो होंदा है यू कांट इवन फैथम. तो मैं साइकाट्रिस्ट हाँ, फिर मेरे पेशेंट है वो दिमागी तकलीफों के कारण कभी कभी खतरनाक काम कर लेंगे. एक मेरे पेशेंट ने मर्डर करता, जिन रहा उन्हें खून करता. इस तरह के तरीके ने किया कि क्यों सोच के किया उन्हें, तो उदो मेरे मेरे अंडर सी. आई वॉज ही साइकैट्रिस्ट. नाउ जो ये होता है तो साढ़े देश इंग्लैंड जाके क्राउन प्रोसीक्यूशन जाता है, मतलब कि सब तो क्रिमिनल कोर्ट जाता है, क्रिमिनल जस्टिस सिस्टम जाता है. तुहाडी पूरी केयर फोरेंसिकली मतलब बिल्कुल लाइट पाई जाती है, एक एक पन्ने से एक एक नोट से कि तुसी की कीता की नहीं कीता, की तुसी कुछ कर सकते सी उहदे इलाज जो कि ना हुंदा. एंड मोर ऑफन देन नॉट करियर खत्म हुंदे है या करियर बदल जाते उत्थे जाके. सो गुरु जी की मेहर को या गुरु जी ने सब कुछ विखाना हुंदा है, ते
ਜਦੋਂ ਮੇਰਾ ਪੇਸ਼ੈਂਟ ਜੇਲ੍ਹ 'ਚ ਸੀ ਤੇ ਉਹਨੂੰ ਪਹਿਲੀ ਵਾਰੀ ਜਦੋਂ ਸੈਕਟਰੀ ਦੀ ਲੋੜ ਪਈ ਤੇ ਇੱਕ ਤੇ ਜਿਹੜਾ ਕਿ ਕ੍ਰਿਮੀਨਲ ਵਰਲਡ ਕ੍ਰਿਮੀਨਲ ਜਸਟਿਸ ਸਿਸਟਮ ਦਾ ਸੈਕਟਰੀ ਹੁੰਦਾ ਉਹ ਮੇਰਾ ਦੋਸਤ ਹੀ ਹੈ ਤੇ ਮੈਂ ਉਦੋਂ ਆਨ ਕਾਲ ਸੀ ਜੇਲ੍ਹ 'ਚ ਜਾ ਕੇ ਵੀ ਉਹਦਾ ਇੰਟਰਵਿਊ ਮੈਂ ਕੀਤਾ ਉਦਾਂ ਉਹਨੇ ਜੋ ਚੀਜ਼ਾਂ ਦੱਸੀਆਂ ਉਹਨੇ ਕਦੀ ਮੈਨੇ ਅੱਗੇ ਨਹੀਂ ਦੱਸੀਆਂ ਸੀ ਪਰ ਜੇ ਉਹ ਚੀਜ਼ਾਂ ਹੋਣ ਤੇ ਮਤਲਬ ਕਿ ਤੁਹਾਨੂੰ ਇਲਾਜ ਦੂਜੇ ਤਰੀਕੇ ਨਾਲ ਕਰਨਾ ਚਾਹੀਦਾ ਦੂਜੀਆਂ ਦਵਾਈਆਂ ਦੂਜਾ ਇਹ ਦੂਜਾ ਉਹ ਕਿਉਂਕਿ ਜੇ ਨਹੀਂ ਹੋਇਆ ਤੇ ਫਿਰ ਬੰਦੇ ਨੂੰ ਤੁਸੀਂ ਠੀਕ ਨਹੀਂ ਕੀਤਾ ਜਿਹੜਾ ਮੇਰਾ ਦੋਸਤ ਹੈ ਉਹਨੇ ਵੀ ਆਪਣੀ ਰਿਪੋਰਟ ਮੈਨੂੰ ਕਾਪੀ ਕਰਕੇ ਦੇ ਦਿੱਤੀ ਉਹਦੇ 'ਚ ਲਿਖਿਆ ਸੀ ਕਿ ਇਹਨੂੰ ਮੇਰੇ ਹਿਸਾਬ ਨਾਲ ਸੀਰੀਅਸ ਮੈਂਟਲ ਇਲਨੈਸ ਸੀ ਜੋ ਉਹਨੇ ਦੱਸਿਆ ਉਹਦੇ ਹਿਸਾਬ ਨਾਲ ਇਹ ਹੈ ਜੋ ਮੈਂ ਉਹਨੂੰ ਟ੍ਰੀਟ ਕਰ ਰਿਹਾ ਸੀ ਉਹ ਕੁਛ ਹੋਰ ਸੀ ਨੋਟ ਇਜ਼ ਅ ਸੀਰੀਅਸ ਮੈਂਟਲ ਇਲਨੈਸ ਤੇ ਉਹ ਹੁਣ ਕੋਰਟ 'ਚ ਜਾਣਾ ਸੀ ਲੰਡਨ ਤੋਂ ਬਾਅਦ ਸਭ ਤੋਂ ਵੱਡੀ ਸਾਈਕੈਟ੍ਰਿਸਟ ਹੈ ਇਸ ਕੰਮ 'ਚ ਕ੍ਰਿਮੀਨਲ ਜੁਰਿਸਡਿਕਸ਼ਨ 'ਚ ਮਤਲਬ ਜਿਹੜੇ ਕੇਸ ਮਰਡਰ ਮੁਰਡਰ ਤੇ ਹੁੰਦੇ ਆ ਤੇ ਸੈਕਟਰੀ ਨਾਲ ਹੁੰਦੇ ਆ ਉਹਦੀ ਉਹ ਸਭ ਲੰਡਨ ਤੋਂ ਬਾਹਰ ਉਹ ਹੈ ਪੂਰੀ ਇੰਗਲੈਂਡ 'ਚ ਉਹਨੇ ਮੈਨੂੰ ਮੈਂ ਇੱਕ ਹਫ਼ਤਾ ਪੂਰਾ ਬਲੌਕ ਕੀਤਾ ਹੋਇਆ ਸੀ ਕਹਿ ਲਓ ਜੇ ਅਗਲੇ ਹਫ਼ਤੇ ਬਲੌਕ ਕੀਤਾ ਤੇ ਮੈਨੂੰ ਉਹਦਾ ਅੱਜ ਵੀਰਵਾਰ ਜਾਂ ਸ਼ੁੱਕਰਵਾਰ ਫੋਨ ਆਉਂਦਾ ਹੈ ਜੋ ਕਿ ਕਦੇ ਹੁੰਦਾ ਨਹੀਂ ਹੈ ਡਿਫੈਂਸ ਲਾਇਰ ਕਦੀ ਦੂਜੇ ਸੈਕਟਰੀ ਤੋਂ ਕਦੇ ਟੱਚ ਨਹੀਂ ਕਰਦੇ ਤੇ ਜਸ ਮੇਕ ਦ ਰਿਪੋਰਟ ਕਿਉਂਕਿ ਉਹਦੇ ਕੋਲ ਡਾਕੂਮੈਂਟ ਮੇਰੇ ਸਾਰੇ ਆ ਗਏ ਮੇਰੇ ਇੱਕ ਇੱਕ ਅਕਸ਼ਰ ਸਾਰੇ ਉਹਦੇ ਕੋਲ ਲੈ ਗਏ ਮੈਂ ਤੈਨੂੰ ਫੋਨ ਕਰ ਰਹੀ ਹਾਂ ਕਦੀ ਤੇਰੇ ਕੋਲ ਉਹਨੇ ਕਦੀ ਇਹੋ ਜਿਹੀ ਗੱਲ ਕੀਤੀ ਤੇਰੇ ਨਾਲ ਮੈਂ ਕਹਿੰਦਾ ਹੀ ਕਹਿੰਦੀ ਮੈਨੂੰ ਵੀ ਇਹ ਲੱਗਦਾ ਐਂਡ ਮੈਂ ਉਹਦੇ ਕੋਲ ਪੁੱਛਿਆ ਨਹੀਂ ਹੈ ਤੇ ਨਾ ਹੀ ਮੈਂ ਪੁੱਛ ਸਕਦਾ ਕਿਉਂਕਿ ਦੈਟ ਵਿਲ ਬੀ ਰੋਂਗ ਉਹ ਗਲਤ ਹੋਏਗਾ ਜੇ ਮੈਂ ਉਹਨੂੰ ਕੰਟੈਕਟ ਕਰਾਂ ਤੇ ਪਰ ਉਹਨੇ ਖੁਦ ਹੀ ਕਹਿਤਾ ਕਿ ਮੈਂ ਉਹ ਜੀ ਡਿਫੈਂਸ ਰਿਪੋਰਟ ਨਹੀਂ ਦੇਣ ਲੱਗੀ ਜਾਂ ਮੈਂ ਕਹਿਣ ਲੱਗੀ ਝੂਠ ਬੋਲ ਰਿਹਾ ਸੋ ਈਵਨ ਦੋ ਮੇਰੇ ਕਲੀਗ ਨੇ ਉਹਨੂੰ ਕਹਿਤਾ ਸੀ ਅਗਰ ਸਮੇਂ ਹੈਗੀ ਹੈ ਡਿਫੈਂਸ ਸੈਕਟਰੀਸਟ ਨੇ ਜਿਹੜਾ ਕਿ ਉਹਦੇ ਵਾਸਤੇ ਸੀ ਉਹਨੇ ਝੁਠਲਾਤਾ ਐਂਡ ਆਈ ਵਾਜ਼ ਨੋਟ ਈਵਨ ਕਾਲ ਟੂ ਦਿ ਟ੍ਰਾਇਲ ਸੋ ਆਈ ਡਿਡਨਟ ਹੈਵ ਟੂ ਗੋ ਮੈਨੂੰ ਕੋਰਟ ਤੋਂ ਬਲੌਕ ਤੇ ਕੀਤਾ ਹੋਇਆ ਸੀ ਤੇ ਮੈਨੂੰ ਡੇਟਾ ਆਈਆਂ ਹੋਈਆਂ ਸੀ ਪਰ ਮੈਨੂੰ ਅਖੀਰਲਾ ਸਮਾਂ ਨਹੀਂ ਆਇਆ ਕਿ ਤੁਸੀਂ ਆਓ ਸੋ ਫੋਰਗੇਟ ਅਬਾਊਟ ਕਿ ਮੇਰੀ ਪ੍ਰੋਫੈਸ਼ਨ ਨੂੰ ਕੁਛ ਹੋਣਾ ਕਿ ਨਹੀਂ ਹੋਣਾ ਅਸੀਂ ਤੁਸੀਂ ਕੀ ਵੇਖੋਗੇ ਕੀ ਮੰਗੋਗੇ ਗੁਰੂ ਕੋਲੋਂ ਕੀ ਗੁਰੂ ਨੇ ਕੀ ਨਹੀਂ ਦੇਣਾ ਤੇ ਕੀ ਦੇਣਾ ਇਹਦੇ ਵਾਸਤੇ ਬਸ ਚੁੱਕੇ ਰਹੀਏ ਉਹਨਾਂ ਨੂੰ ਚਰਨ ਯਾਦ ਕਰੀਏ ਉਹੀ ਸਭ ਤੋਂ ਸੌਖਾ ਰਾਹ ਦੱਸ ਕੇ ਗੁਰੂ ਤੇ ਉਹੀ ਉਹਦੇ ਜਿਹੜੇ ਪਿਆਰ ਮਿਲ ਜੇ ਫਿਰ ਆਰਾਮ ਨਾਲ ਜ਼ਿੰਦਗੀ ਚੱਲਦੀ ਹੈ ਫਿਰ ਕੋਈ ਔਖਾ ਨਹੀਂ ਹੈ ਗੁਰੂ ਦੇ ਨਾਲ ਰਹਿਣਾ ਗੁਰੂ ਤਾਂ ਹਮੇਸ਼ਾ ਹੱਥ ਫੜਦਾ ਹੈ ਉਹ ਤੇ ਅਸੀਂ ਇੱਧਰ ਉੱਧਰ ਘੁੰਮ ਘੁੰਮਾ ਕੇ ਭੁੱਲ ਜਾਂਦੇ ਹਾਂ ਤੇ ਉਹ ਵੀ ਗੁਰੂ ਜੀ ਨੇ ਵਿਖਾਇਆ ਹੋਇਆ ਇਹਦੇ ਵਾਸਤੇ ਹਮੇਸ਼ਾ ਚਰਨ ਮੰਗੇ ਹੈ ਇੱਕ ਅੱਧੀ ਵਾਰੀ ਹੋਇਆ ਸੀ ਜਦੋਂ ਗੁਰੂ ਜੀ ਚੋਲਾ ਛੱਡ ਗਏ ਸੀ ਉਦੋਂ ਘਬਰਾ ਗਏ ਜੋ ਵੀ ਕਹੋ ਤੇ ਗੁਰੂ ਜੀ ਨਾਲ ਗੱਲਾਂ ਕਰਦੇ ਹੋਏ ਥੋੜਾ ਧਿਆਨ ਉਸ ਵੱਲ ਲੈ ਗਏ ਕਿ ਗੁਰੂ ਜੀ ਕੀ ਹੋਇਆ ਫਿਰ ਉਹ ਦੋ ਤਿੰਨ ਮਹੀਨੇ ਗੁਰੂ ਜੀ ਨੇ ਇਹੋ ਜਿਹੀਆਂ ਚੀਜ਼ਾਂ ਦਸਵਾਈਆਂ ਜਾਂ ਸੁਣਵਾਈਆਂ ਤੇ ਸਮਝ ਤੇ ਹੈਗੀ ਸੀ ਪਰ ਉਹ ਦੱਸ ਵੀ ਦਿੱਤਾ ਕਿ ਜੋ ਸਾਰੀ ਦੁਨੀਆ ਹੀ ਉਹਨਾਂ ਦੀ ਹੈ ਤੇ ਉਹ ਚੋਲਾ ਛੱਡਣਾ ਵੀ ਉਹਨਾਂ ਦੇ ਕੰਮ ਸੀ ਪਰ ਉਹਦੇ ਚ ਹੁਣ ਕੀ ਹੋਇਆ ਕੀ ਨਹੀਂ ਹੋਇਆ ਉਹ ਸੁਣਾਉਣਾ ਸ਼ੁਰੂ ਕਰਤਾ ਕਿ ਉਹ ਈਵੈਂਟ ਹੋਣ ਤੱਕ ਕੀ ਹੋਇਆ ਕੀ ਨਹੀਂ ਹੋਇਆ ਤੇ ਉਹ ਸਾਰਾ ਹੋਰ ਡਰ ਗਏ ਇਹਦੇ ਵਾਸਤੇ ਫਿਰ ਗੁਰੂ ਜੀ ਦੇ ਚਰਨਾਂ ਚ ਪਏ ਕਿ ਗੁਰੂ ਜੀ ਨੇ ਆਪਣੇ ਚਰਨਾਂ ਨਾਲ ਐਂਡ ਟ੍ਰਸਟ ਮੀ ਇਟ ਵਾਜ਼ ਲਾਈਕ ਏ ਕਲਾਊਡ ਵਾਜ਼ ਲਿਫਟਡ ਆਲ ਕਨਵਰਸੇਸ਼ਨ ਸਟੋਪਡ ਐਵਰੀਥਿੰਗ ਸਟੋਪਡ ਐਂਡ ਜਿਸ ਤਰ੍ਹਾਂ ਗੁਰੂ ਜੀ ਦਾ ਹੈ ਜੋ ਕਹਿ ਗਏ ਸੀ ਕਿ ਪਹਿਲਾਂ ਵੀ ਮੈਂ ਹੁਣ ਵੀ ਮੈਂ ਬਾਅਦ ਚ ਮੈਂ
वो स्वाद आ गया। तो ऐसे वास्ते एक ही चीज मंगी सी तो उन्होंने चरण नाल रहन ते बाकी चीजा बुराइया तो है ते वही गुरु जी ने विखाया हो जड़े दूजा वास्ते बुरे सी या पता सी बुरे ने वो भी जो गुरु जी की मेहर न जुड़ते है ते भलाई करके जाते है या भलाई वाल खुद जाते है। एंड दैट ऑल्सो आई लिव्ड ते उदो गुरु जी का सपना आया सी महासमाधि दे वेले है ना जी कार चले जाते होंगे सी ओदे चे पिछे राज भी बैठी है भाभी भी बैठे है। एंड गुरु जी आए कहते चलना है ते मैं कहने गुरु जी सारे ना लगे कांट इंटरप्रेट दैट वन पर हां हले असी चोला नहीं छड़िया गुरु जी है ना पूरे कॉस्मोस से रूल कर रहे ने। सो बट यस द थिंग वाज कि अपने साथ नाल तो स्वर सुर भी समझ नहीं आते क्योंकि वो थ्योरी है स्वर थ्योरी नर थ्योरी पर है कि हां जे जन्म है गए है तो हर जन्म च गुरु के चरण मिलते हैं वो स्वर तो ही वड्डा है वो सब चीजों तो। एंड देन व्हाट जिस दिन मैं ये सत्संग पहली बार किया अपने मर्डर दे केस तो अपने प्रोफेशन वाला उदन भी बर्मिंगम तो संगत आई हुई थी वो वैसे आए थे ना मैंने जानते थे ना कुछ थी बस यही पूछना आए थे कि सत्संग किस तरह करते हो असि पता नहीं कितों नेट पर वेख्या है असं बर्मिंगम स्टार्ट करने हैं तभी भी जस्ट है ना असि कैसे घर आ जाओ सत्संग करते हैं तो गल कर लेंगे जो सू थोड़ा बहुत पता दस देंगे। उदो मैंने सत्संग किया दो महीने बाद उन्हें दसिया कि जिदन आया सी वो हॉस्पिटल इंडस्ट्री हॉस्पिटैलिटी इंडस्ट्री च है होटल च काम करता सी वड्डी चेन च ते वो होटल उस फ्रेंचाइज ने उदे अगेंस्ट केस करता सी जो कि उदे साथ कोई गलती नहीं सी। एंड जिदो मैं उन्हें नरेट किया ते उन्हें यही लगे कि उदा आंसर मिल गया एंड ही टुक इट फॉर दैट शुक्राना किया घर जाके। एंड द सेम थिंग हैपन विद हिम दैट केस अमाउंटेड टू नथिंग उन्होंने कुछ नहीं होया। सो गल ऐसी कि मैनू नहीं पता वह की दिमाग वो किस सरकमस्टांसिस च आया वो अपने वालों सत्संग वास्ते आया सी उन्होंने सत्संग का दस रहा सी पर गुरु नूं पता सी ਇਹਦੇ ਵਾਸਤੇ ਜਦੋਂ ਅਸੀਂ ਯਾਦ ਕਰਦੇ ਹਾਂ ਉਦੋਂ ਗੁਰੂ ਨੂੰ ਪਤਾ ਹੀ ਹੈ ਜਦੋਂ ਅਸੀਂ ਨਹੀਂ ਯਾਦ ਕਰਦੇ ਜਦੋਂ ਅਸੀਂ ਝੂਠ ਬੋਲ ਰਹੇ ਹਾਂ ਜਦੋਂ ਅਸੀਂ ਬੇਈਮਾਨੀ ਕਰ ਰਹੇ ਕਰਦੇ ਹਾਂ ਹਲੇ ਵੀ ਕਰਦੇ ਹਾਂ। ਸੋ ਇਹਦੇ ਵਾਸਤੇ ਸਭ ਤੋਂ ਵੱਡੀ ਮਿਹਰ ਤੇ ਇਹ ਹੈ ਕਿ ਚਰਨ ਮਿਲ ਜਾਣ ਇੰਨੇ ਪਾਪ ਕਰਕੇ ਵੀ ਇੰਨੀ ਗਲਤੀਆਂ ਕਰਕੇ ਵੀ ਮਿਹਰ ਚੱਲਦੀ ਰਹਿੰਦੀ ਹੈ ਤੇ ਅਸੀਂ ਭਾਵੇਂ ਭੁੱਲ ਜਾਈਏ ਪਰ ਗੁਰੂ ਕੋਲੋਂ ਕੁਛ ਨਹੀਂ ਛੁਪਿਆ। ਐਂਡ ਦੈਟ ਇਜ਼ ਵਾਈ ਵੀ ਆਰ ਨੇਕਡ ਇਨ ਫਰੰਟ ਆਫ ਹਿਮ। ਇਹਦੇ ਵਾਸਤੇ ਸਮਝ ਦਿੰਦੇ ਮਤਲਬ ਸਮਝਣ ਦੀ ਐਫਰਟ ਕਿੱਥੇ ਸਮਝ ਆਉਂਦਾ ਹੈ ਨਾ ਉਹਨੇ ਬੁੱਧੀ ਹੈ ਨਾ ਅੱਖਾਂ ਉਹਨਾਂ ਨੇ ਐਡਮਿਸ਼ਨ ਦੇ ਦਿੱਤਾ ਹੀ ਉਹਨਾਂ ਹੀ ਬਹੁਤ ਹੈ ਤੇ ਤਾਂ ਹੀ ਗੁਰੂ ਜੀ ਕਹਿ ਗਏ ਸੀ ਕਿ ਮੈਨੂੰ ਸਮਝ ਨਹੀਂ ਸਿਫਤਾਂ ਕਰੋ ਸਤਸੰਗ ਕਰੋ ਤੇ ਉਹਨਾਂ ਦੀ ਮਿਹਰ ਹੈ ਜੋ ਥੋੜਾ ਬਹੁਤ ਉਹਨਾਂ ਨੇ ਕਿਹਾ ਹੈ ਕਿਉਂਕਿ ਸਾਡੇ ਗੁਰੂ ਸਾਰੇ ਪ੍ਰੈਕਟੀਕਲ ਚ ਬੰਧ ਰਹੇ ਹੈ ਉਹ ਇੱਕ ਇੱਕ ਸ਼ਬਦ ਸਮਝ ਲਓ ਇੱਕ ਇੱਕ ਗੀਤਾ ਦੇ ਬਰਾਬਰ ਹੈ। सिमिलरली देन साढ़े मैनचेस्टर च 20 साल बाद बर्फ पई सी इन्नी ते साढ़े आने तो बाद शायद पहली बारी 2010-2011 च ते है ना असीं भावें इंग्लैंड च ड्राइविंग करते हैं कहते इंडिया नहीं भावें लाइसेंस ले लो तो भी रैश ड्राइविंग की जीन्स या लर्नड बिहेवियर घट ही ठीक होंगे शुरू से खास करके 2010 पहले इंडियन स्टाइल ड्राइविंग गई नहीं थी पूरी ते स्पीड भी फ्राइडे मॉर्निंग सी हैवी स्नो हो चुकी थी रात तो एंड 70 माइल्स या कह लो 120-130 किलोमीटर ते
ਗੱਡੀ ਸਕਿਡ ਹੋ ਗਈ ਜਾਂ ਅਸੀਂ ਕਰਵਾਤੀ ਐਂਡ ਹਿੱਟ ਦੀ ਸੈਂਟਰਲ ਬੈਰੀਅਰ ਜੋ ਮੋਟਰਵੇ ਦੇ ਦੋ ਟ੍ਰੈਫਿਕ ਫਲੋ ਨੂੰ ਡਿਵਾਈਡ ਕਰਦਾ ਉਹਦੇ ਜਾ ਕੇ ਗੱਡੀ ਵੱਜੀ ਐਂਡ ਏਅਰ ਬੈਗ ਓਪਨਡ ਦਿਖਣਾ ਤਾਂ ਕੀ ਸੀ ਨਾ ਸਟੀਅਰਿੰਗ ਕੰਟਰੋਲ ਨਾ ਕੁਛ ਜੋ ਯਾਦ ਹੈ ਉਦੋਂ ਦਾ ਰੇਅਰ ਵਿਊ ਮਿਰਰ ਤੇ ਗੁਰੂ ਜੀ ਦੀ ਛੋਟੀ ਫੋਟੋ ਰੱਖੀ ਹੋਈ ਹੈ ਚੁੰਨੀ ਨਾਲ ਬੰਦੀ ਹੋਈ ਉਹ ਹਾਊ ਇਟ ਹੈਪਨਡ ਕੀ ਹੋਇਆ ਪਰ ਜਿਹੜੀ ਮੇਰੇ ਸਾਈਡ ਤੇ ਸਟੀਅਰਿੰਗ ਦੇ ਨਾਲ ਜਿਹੜਾ ਏਸੀ ਦੇ ਉੱਤੇ ਜਿਹੜਾ ਡੈਕ ਚ ਹੁੰਦਾ ਉੱਥੇ ਆ ਕੇ ਅਪਰਾਈਟ ਐਂਡ ਆਈ ਕੁਡ ਸੀ ਇਟ ਉਸ ਵੇਲੇ ਤੇ ਯਾਦ ਤਾਂ ਰਹਿੰਦਾ ਕੀ ਹੋਇਆ ਜਦੋਂ ਇਹੋ ਜਿਹੇ ਕੰਮ ਹੁੰਦੇ ਆ ਤੇ ਮੇਰੇ ਮੂੰਹ ਚੋਂ ਨਿਕਲਿਆ ਗੁਰੂ ਜੀ ਮੈਂ ਗਿਆ ਤੇ ਜੇ ਸੈਂਟਰਲ ਬੈਰੀਅਰ ਤਾਂ ਮਾਰਿਆ ਮਤਲਬ ਤੁਸੀਂ ਫਾਸਟ ਲੇਨ ਚ ਸੀ ਹਲੇ ਉਸ ਤੋਂ ਅੰਦਰ ਦੋ ਲੇਨਾਂ ਹੋਰ ਹੈਗੀਆਂ ਸੀ ਫਿਰ ਜਾ ਕੇ ਹਾਰਡ ਸ਼ੋਲਡਰ ਹੈ ਜਿਸ ਤੁਸੀਂ ਗੱਡੀ ਰੋਕ ਸਕਦੇ ਹੋ ਪਰ ਮੈਂ ਤਾਂ ਕਾਰ ਦਾ ਕੰਟਰੋਲ ਵਿਦ ਏਅਰ ਬੈਗਸ ਓਪਨ ਐਂਡ ਐਵਰੀਥਿੰਗ ਨੋ ਕੰਟਰੋਲ ਪਰ ਗੱਡੀ ਫਾਸਟ ਲੇਨ ਤੋਂ ਮਿਡਲ ਲੇਨ ਮਿਡਲ ਤੋਂ ਇਨਰ ਐਂਡ ਇਨਰ ਤੋਂ ਹਾਰਡ ਸ਼ੋਲਡਰ ਤੇ ਆਪਣੇ ਆਪ ਗਈ ਹੈ ਸਿੱਧੇ ਮੂੰਹ ਗਈ ਹੈ ਤੇ ਰੁਕੀ ਹੈ ਨਾ ਮੈਂ ਕਿਸੇ ਨੂੰ ਮਾਰਿਆ ਨਾ ਕਿਸੇ ਨੇ ਮੈਨੂੰ ਮਾਰਿਆ ਮੈਨੂੰ ਗੱਡੀ ਨੂੰ ਦੋਵੇਂ ਕੇਸਾਂ ਚ ਫਿਰ ਕ੍ਰਿਮੀਨਲ ਕੇਸ ਜੋ ਹੁੰਦਾ ਉੱਥੇ ਹੁੰਦਾ ਪਰ ਆਪਣੀ ਜਾਨ ਨੂੰ ਜਾਣਾ ਸੀ ਐਂਡ ਯੈਸ ਹਾਈਵੇ ਕੋਡ ਪੜੇ ਹੋਏ ਸੀ ਕਿ ਤੁਸੀਂ ਜਦੋਂ ਵੀ ਹਾਰਡ ਸ਼ੋਲਡਰ ਤੋਂ ਨਿਕਲਣਾ ਤੇ ਪੈਸੰਜਰ ਸੀਟ ਤੋਂ ਨਿਕਲੋ ਪਰ ਜਦੋਂ ਐਡਾ ਵਧੀਆ ਐਕਸੀਡੈਂਟ ਹੋਇਆ ਤੇ ਫਿਰ ਉਹ ਸਭ ਭੁੱਲ ਜਾਂਦਾ ਬਟ ਯੈਸ ਆਈ ਕੁਡ ਸਮੈਲ ਸਮਥਿੰਗ ਬਰਨਿੰਗ ਵੈਨ ਦੀ ਕਾਰ ਸਟੌਪਡ ਸੋ ਆਈ ਟੁੱਕ ਗੁਰੂ ਜੀ ਫੋਟੋ ਮੱਥਾ ਟੇਕਿਆ ਜੇਬ ਚ ਪਈ ਐਂਡ ਆਈ ਓਪਨ ਦੀ ਡਰਾਈਵਰਸ ਡੋਰ ਗੋਟ ਦੀ ਹੌਰਨ ਫਰਮ ਲੋਰੀ ਕਿਉਂਕਿ ਪਿੱਛੇ ਆ ਰਹੀ ਸੀ ਤੇ ਆਪਣਾ ਬੈਗ ਆ ਕੇ ਚੁੱਕ ਕੇ ਆਰਾਮ ਨਾਲ ਖੜੇ ਹੋ ਗਏ ਐਂਡ ਟ੍ਰਸਟ ਮੀ ਨੋ ਸਕ੍ਰੈਚ ਨਥਿੰਗ ਹਾਂ ਕਾਰ ਤਾਂ ਰਾਈਟ ਆਫ ਹੋਈ ਪਰ ਅਦਰਵਾਈਜ਼ ਨਥਿੰਗ ਸਿਕਿਉਰਿਟੀ ਤੇ ਗੁਰੂ ਜੀ ਲਿਖੀ ਹੋਈ ਹੈ ਨਾ ਦੋ ਵਨ ਓ ਟੂ ਵਨ ਪੈਸੰਜਰ ਬਾਈ ਜੋ ਹੁੰਦਾ ਨੀ ਇੰਨਾ ਹੀ ਸਟੋਪ ਮੋਟਰਵੇ ਤੇ ਕੋਈ ਰੁਕਦਾ ਨੀ ਹੈ ਹੀ ਸਟੋਪ ਐਂਡ ਸੈਟ ਕਿ ਤੂੰ ਠੀਕ ਹੈ ਤੈਨੂੰ ਕੋਈ ਚਿੱਟਾ ਹੈਗਾ ਤੇ ਨਹੀਂ ਮੈਂ ਕਿਹਾ ਨਹੀਂ ਐਵਰੀਥਿੰਗ ਇਜ਼ ਫਾਈਨ ਐਂਡ ਆਈ ਵੈਂਟ ਐਂਡ ਵਰਕ ਦੈਟ ਡੇ ਐਂਡ ਇਟ ਸਨੋ ਕੰਟੀਨਿਊਡ ਤੇ ਰਾਜੋ ਮੈਂ ਰਾਤੀ ਆਉਂਦੇ ਹੋਏ ਦੱਸਿਆ ਕਿ ਮੇਰਾ ਐਕਸੀਡੈਂਟ ਹੋਇਆ ਐਂਡ ਆਲ ਮਾਈ ਕਲੀਗਸ ਫੋਰ ਦੀ ਓਪੀਨੀਅਨ ਕਿ ਵਿਪਲੈਸ਼ ਇੰਜਰੀ ਹੋਣੀ ਹੈ ਹੋਣਾ ਹੋਣਾ ਤੈਨੂੰ ਪਤਾ ਨਹੀਂ ਤੂੰ ਛੁੱਟੀ ਲੈ ਲੈ ਦੋ ਤਿੰਨ ਦਿਨ ਵੇਖ ਠੀਕ ਹੋਇਆ ਫੇਰ ਹੀ ਆਈ ਪਰ ਮੈਂ ਕਿਹਾ ਨਹੀਂ ਜੇ ਗੁਰੂ ਨੇ ਰੱਖਿਆ ਤਾਂ ਅਸੀਂ ਕੋਲ ਰੱਖਿਆ ਛੁੱਟੀਆਂ ਮਨਾਓ ਐਵਰੀਥਿੰਗ ਇਜ਼ ਫਾਈਨ ਐਂਡ ਦੈਟ ਇਜ਼ ਹਾਊ ਇਟ ਵਾਜ਼ ਨੋ ਇੰਜਰੀਜ ਨੋ ਆਫਟਰ ਮੈਥ ਨੋ ਕਨਕਸ਼ਨਸ ਨਥਿੰਗ ਐਂਡ ਫੁੱਲ ਔਨ ਡਿਊਟੀ ਫਰੋਮ ਦੀ ਨੈਕਸਟ ਡੇ ਆਨਵਰਡਸ ਇਹਦੇ ਵਾਸਤੇ ਮੰਗਣਾ ਵੀ ਕੀ ਹੈ ਤੇ ਲੈਣਾ ਵੀ ਕੀ ਹੈ ਬੇਸਿਕਲੀ ਸਬਮਿਟ ਕਰਨਾ ਹੈ ਜੇ ਗੁਰੂ ਜੀ ਦੀ ਜ਼ਿੰਦਗੀ ਹੈ ਆਪਣੇ ਆਪ ਸਵਾਰ ਦਿੰਦੇ ਤੇ ਜੇ ਉਹ ਸਵਾਰਦੇ ਹੈ ਉਹ ਅਸੀਂ ਸੋਚ ਨਹੀਂ ਸਕਦੇ ਸਾਡੀ ਸੋਚ ਕਿੰਨੀ ਦੋ ਸਾਲ ਪੰਜ ਸਾਲ ਤੀਹ ਪੁੱਤਾਂ ਇਸ ਤੋਂ ਕਿਤੇ ਜਾਂਦੀ ਨਹੀਂ ਪਰ ਉਹ ਸਾਡੇ ਪਿਛਲੇ ਅਗਲੇ ਸਾਰੇ ਸਵਾਰ ਕੇ ਰੱਖਦੇ ਇੰਗਲੈਂਡ ਆਉਣ ਤੋਂ ਪਹਿਲਾਂ ਮੈਂ ਗੁਰੂ ਜੀ ਨੂੰ ਕਿਉਂਕਿ ਛੋਟਾ ਮੰਦਰ ਵੇਖਿਆ ਸੀ ਵੱਡਾ ਮੰਦਰ ਵੇਖਿਆ ਸੀ ਬਾਕੀ ਸੁਣੇ ਸੀ ਜਲੰਧਰ ਮੰਦਰ ਡੁਗਰੀ ਮੰਦਰ ਸੋ ਇੱਕ ਹੋਰ ਜਿਹੜੇ ਸੰਗਤ ਹੈਗੇ ਸੀ ਅਸੀਂ ਕਿਹਾ ਚਲੋ ਹੋ ਕੇ ਆਉਂਦੇ ਹਾਂ ਮੈਂ ਕਿਹਾ ਇੰਗਲੈਂਡ ਤੋਂ ਜਾਣ ਤੋਂ ਪਹਿਲਾਂ ਹੈਗੇ ਸੀ ਮੱਥਾ ਟੇਕਾਈਏ ਉਹਨਾਂ ਨੇ ਕਿਹਾ ਨਹੀਂ ਗੁਰੂ ਜੀ ਫਿਰ ਅੱਗੇ ਲੈ ਹੀ ਲੈਂਦੇ ਹਾਂ ਤੇ ਅੱਗੇ ਲੈਣ ਵਾਸਤੇ ਮੈਨੂੰ ਅੱਗੇ ਕਰਤਾ ਡਾਕਟਰ ਅੰਕਲ ਤੁਸੀਂ ਲੈ ਲਓ ਆਪਾਂ ਠੀਕ ਹੈ ਗਏ ਗੁਰੂ ਜੀ ਨੂੰ ਕਿਹਾ ਗੁਰੂ ਜੀ ਜਾਣ ਤੋਂ ਪਹਿਲਾਂ ਮਤਲਬ ਡੁਗਰੀ ਤੋਂ ਆਈ ਹੈ ਜਲੰਧਰ ਗੁਰੂ ਜੀ ਨੇ ਬੜੇ ਪਿਆਰ ਨਾਲ ਕਿਹਾ ਇਕੱਠੇ ਚੱਲਾਂਗੇ
जो 2005 च मैं इंग्लैंड आया तो 2006 च मैं फिर है ना बन लिया कि आप जुलाई च इंग्लैंड जाना ही है, सॉरी इंडिया जाना ही है। तो बोनस होंगे सी क्योंकि छुट्टियां तो तीन हफ्ते ज्यादा नहीं मिल रही, पर एवरी ऑल्टरनेट ईयर या एवरी सैकेंड थर्ड ईयर एक बोनस होंगे कि गुरु पूर्णिमा से 7 जुलाई जन्मदिन दोवें इकट्ठे मना लेंगे ते सेवा मिलती रही। सो नहीं तो फिर 7 जुलाई मना के ही जाते होंगे। सो जो पहली बारी आया एंड राज सोनीपत, चले सोनीपत भी गए तो मैं सोनीपत तो भी आ जाना, तो चारे दिन छोटे मंदिर भी आ जाए जे इधर वे मंदिर सेवा तो करनी। तो जाने वेले गुरु जी ने कहा आ गया डॉक्टर बिना पासपोर्ट तो। फिर पहला तो उ गुरु जी जो भी कहें मत्था टेकना होंगे, डांट इन्नी पई हुई है तो यह भी ठीक सी। फिर समझ आया कि जिस तरह हमेशा होंदा रहा है बुलावा उन्हां दा आग्या उन्हां दी, छोटे मंदिर च भी वेख्या होया सी सारे ने वेख्या, वड्डे मंदिर भी जिन्हें बुलावा ना होवे नहीं पहुंच सकदे, ते आग्या तो बिना जान दा मतलब ही नहीं है। ते बड़ी बारी फिर असीं सारे ने एक्सपीरियंस किया कि तुहाडे नाल फ्रेगरेंस जांदी है, ते रहनी होवे ते 2-4 दिन रह जाए, रहनी होवे जिन्नी भी रह जाए पर घर दे दरवाजे तक ते जांदी जांदी है। And that is your guru protecting you. And ताँ ही कहते हैं जैसे कि सत्संग तो बाद सीधा कर जाओ, इधर उधर मुंह ना मारो। सो फिर वो समझ आया कि इंग्लैंड तो भी तो हुक्म तो उन्होंने ही है, तो लैके तो उन्होंने आना है, तो जाना भी उन्होंने आगे ना लिया। वही ना मोटी बुद्धि है, बल्ब लेट जलते थे पर कुछ ना पता सी, ओपेक माइंड्स गुरु जी संगत खूब होंगे है पर मेरे कह रहे थे। सो दैन इट डॉन्ट की ठीक है असं कहते गुरु जी ने पूछ के आए थे कि असं तो बस चलो जी बिस्सा बंदे आ गए। सो द नेक्स्ट ईयर वैसाखी से भी छुट्टी हैगी सी पर उन्होंने कल आ गए थे, असं पहला क्या ब्रदर नो कि पूछ लो गुरु जी को कि असं आईए, तो गुरु जी की करना डॉक्टर ने आके बुरा लग गया। पर उससे ही बैसाखी तक गुरु जी ने अपनी संगत भेजी एंड दे केम टू जस्ट ऑन ए टूरिस्ट वीजा टू सी इंग्लैंड, दे स्टेड विद अस एंड फॉर दोज बैसाखी डेज इट वाज फुल ऑन सत्संग विद देम ऑन स्कॉटलैंड जर्नी एंड एवरीथिंग, है ना। गुरु जी के खूब सत्संग किए एंड देन समाधि अपन। पर हां जुलाई जैसी क्या सी आना है, सो बैसाखी के बाद असि फिर क्या कि पूछ लो असि जुलाई च आइए ना। एंड गुरु जी ने अगेन बेनेवोलेंटली क्या कि हाँ बुला डॉक्टर। सो द जुलाई 7th वॉज ओपन एंड मास समाधि अपन बिटवीन दैट आज्ञा and the actual July 7th was birthday. Then by His grace, for 10 years or more, we have been there on 7th of July, and we have done the seva, we have done, and jis tarah chalda si, us tarah hoya. Phir assi Bhukri bhi gaye, te Jalandhar bhi gaye, te jo Guruji ne kya si na, ki naal chalange. अगेन समझ जानती है जो तो गुरु जी नाल चलते है उसे तो चोले की लोड़ नहीं है, उन्होंने फ्रेगरेंस मोर नेम इट है ना, उस वे तुम पूरी कहना तुम दस दे कि गुरु थोड़े नाल। एंड यस वी उस बाद भी अस एक दो बारी गए हैं पर वो जी जर्नी सी गुरु जी के डुगरी के मंदिर की भी तो जलंधर मंदिर भी इट इज एच्ड एंड अपने आप गुरु जी ने भी होर संगत भेजी जेडे उन्होंने डुगरी के चमत्कार ते डुगरी के सत्संग जिथे उन्होंने समाधि लाई या भगती की
ਉਹ ਸਥਾਨ ਸਭ ਆਪਣੇ ਆਪ ਵੀ ਨੋ ਨਥਿੰਗ ਅਬਾਊਟ ਇਨ ਦੈਟ ਸੈਂਸ ਅਬਾਊਟ ਡੁਗਰੀ ਮੰਦਰ ਹੈਗਾ ਗੁਰੂ ਜੀ ਉੱਥੇ ਹੈਗੇ ਸੀ ਹੈ ਨਾ ਬਾਪੂ ਜੀ ਨੇ ਐਂਡ ਮਾਤਾ ਜੀ ਵਾਸਤੇ ਇੱਕ ਵਾਰੀ ਗੁਰੂ ਦਾ ਫੋਨ ਆਇਆ ਸੀ ਬਟ ਹੈ ਨਾ ਬਾਏ ਦ ਟਾਈਮ ਵੀ ਇਵੈਂਟ ਮਾਤਾ ਜੀ ਨਹੀਂ ਸੀ ਚੋਲੀ ਚ ਬਟ ਦੈਨ ਇਨ ਦੈਟ ਜਰਨੀ ਆਲ ਦੀ ਡਿਟੇਲਸ ਆਫ ਦੈਟ ਜੋ ਵੀ ਗੁਰੂ ਜੀ ਨੇ ਡੁਗਰੀ ਤੇ ਜਲੰਧਰ ਚ ਕੀਤਾ ਸੀ ਤੇ ਉੱਥੇ ਵੀ ਸਤਸੰਗ ਲੰਗਰ ਐਂਡ ਦੈਨ ਵੀ ਗੋਨ ਆਫਟਰ ਦੈਟ ਐਸ ਵੈਲ ਬਟ ਉਹ ਜਿਹੜਾ ਗੁਰੂ ਨੇ ਕਿਹਾ ਸੀ ਕਿ ਨਾਲ ਚੱਲਾਂਗੇ ਉਹ ਫਿਰ ਤਾਂ ਸਮਝ ਆਉਂਦਾ ਕਿ ਪਹਿਲਾਂ ਵੀ ਮੈਂ ਹੁਣ ਵੀ ਮੈਂ ਤੇ ਬਾਅਦ ਚ ਵੀ ਮੈਂ ਇਹਦੇ ਵਾਸਤੇ ਸਾਰੀ ਬੰਦਿਸ਼ਾਂ ਸਾਡੀਆਂ ਆਪਣੀਆਂ ਬਣਾਈਆਂ ਹੋਈਆਂ ਗੁਰੂ ਤੇ ਹੈਗਾ ਤੇ ਗੁਰੂ ਤੇ ਚੇਲੇ ਦੇ ਵਿੱਚ ਕੋਈ ਵੀ ਨਹੀਂ ਹੈ ਪਰ ਅਸੀਂ ਲੱਭਦੇ ਹਾਂ ਲੱਭਦੇ ਹਾਂ ਤਾਂ ਮਤਲਬ ਅਸੀਂ ਆਪਣੇ ਨੂੰ ਗੁਰੂ ਤੋਂ ਦੂਰ ਕਰਦੇ ਹਾਂ ਤੇ ਗੁਰੂ ਤੇ ਸਾਡੇ ਨਾ ਸੁਣਦੇ ਸੀ ਨਾ ਖਾਂਦੇ ਸੀ ਹਮੇਸ਼ਾ ਸੰਗਤ ਵਾਸਤੇ ਕੀਤਾ ਉਹਨਾਂ ਨੇ ਉਹ ਹੁਣ ਵੀ ਉਸ ਤਰ੍ਹਾਂ ਹੀ ਹੈ ਤੇ ਅਸੀਂ ਆਲਸੀ ਹੋ ਗਏ ਹਾਂ ਤੇ ਹੁਣ ਅਸੀਂ ਸਤਸੰਗ ਆਪਣੇ ਹਿਸਾਬ ਨਾਲ ਯੂ ਨੋ ਵੀ ਹੈਵ ਚੇਂਜ ਦੀ ਟਾਈਮਿੰਗਸ ਔਨ ਓਕੇਸ਼ਨਸ ਵੀ ਹੈਵ ਚੇਂਜ ਦੀ ਡਿਊਰੇਸ਼ਨ ਔਨ ਓਕੇਸ਼ਨਸ ਪਰ ਜੋ ਗੁਰੂ ਜੀ ਦੇ ਸ਼ਬਦ ਗੁਰੂ ਜੀ ਦੇ ਟਾਈਮ ਤੇ ਚੱਲੇ ਉਹਨਾਂ ਦੀ ਜੋ ਬਲੈਸਿੰਗ ਤੇ ਸਵਾਦ ਹੈ ਤੇ ਜਿਸ ਤਰ੍ਹਾਂ ਉਹਨਾਂ ਨੇ ਦੇਖੋ ਸਾਡੇ ਗੁਰੂ ਮਾਸਟਰ ਆਰਗਨਾਈਜ਼ਰ ਤੇ ਹੈਗੇ ਸੀ ਨਾ ਕਿਹੜਾ ਕਿਸ ਤਰ੍ਹਾਂ ਕਰਨਾ ਹੈ ਉਹ ਤੇ ਦੱਸ ਗਏ ਕੀ ਕਿਸ ਤਰ੍ਹਾਂ ਕਰਨਾ ਹੈ ਕੀ ਮਰਿਆਦਾ ਹੈ ਇਹਦੇ ਵਾਸਤੇ ਨੈਟਵਰਕਿੰਗ ਤੇ ਸਤਸੰਗ ਦਾ ਕੋਈ ਮਤਲਬ ਨਹੀਂ ਹੈ ਐਂਡ ਦੇਅਰਫੋਰ ਦੈਟ ਇਜ਼ ਹਿਸ ਬਲੈਸਿੰਗ ਜਿਸ ਤਰ੍ਹਾਂ ਉਹਨਾਂ ਨੇ ਜਿਸ ਤਰ੍ਹਾਂ ਅਸੀਂ ਸਿੱਖਿਆ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਦੱਸਿਆ ਉਸ ਤਰ੍ਹਾਂ ਸਤਸੰਗ ਹੁੰਦੇ ਜਾ ਰਹੇ ਨੋ ਟਵਿਸਟ ਰਿਕੁਆਇਰਡ ਨੋ ਇੰਟਰਪ੍ਰਿਟੇਸ਼ਨ ਰੀਇੰਟਰਪ੍ਰਿਟੇਸ਼ਨ ਰਿਕੁਆਇਰਡ ਜਦੋਂ ਕਹਿ ਗਿਆ ਗੁਰੂ ਸਾਨੂੰ ਕਿ ਤੁਸੀਂ ਹੁਣ ਵੀ ਮੈਂ ਬਾਅਦ ਚ ਵੀ ਮੈਂ ਤੇ ਹੁਣ ਵੀ ਉਹਨਾਂ ਨੂੰ ਮੱਥਾ ਟੇਕੋ ਉਹ ਹੀ ਰਸ ਮੰਨੋ ਤੇ ਆਪਣੇ ਗੁਰੂ ਨੂੰ ਯਾਦ ਰੱਖੋ ਸੋ ਦੈਟ ਇਜ਼ ਮਾਈ ਜਰਨੀ ਜੋ ਉਹਨਾਂ ਨੇ ਸਿਖਾਇਆ ਮਤਲਬ ਵੱਡੇ ਜੋ ਵਿਖਾਇਆ ਸੀ ਤੇ ਵੱਡੇ ਮੰਦਰ ਚ ਵੀ ਲੋਕਾਂ ਨੂੰ ਤਾਂ ਨਹੀਂ ਪਰ ਹਾਂ ਜਾਦੂ ਟੋਨਾ ਵਿਖਾਇਆ ਸੀ ਠੀਕ ਹੈ ਤਵੀਰ ਦੇ ਤੁਸੀਂ ਜੋ ਵੀ ਕਹਿ ਲਓ ਵਟ ਐਵਰ ਦੈਟ ਥਿੰਗਸ ਆਰ ਉਹ ਵੀ ਵਿਖਾਇਆ ਹੋਇਆ ਤੇ ਤਾਂ ਕਿ ਸੰਗਤ ਕਿਹੜੀ ਹੈ ਜਾਂ ਸੰਗਤ ਕਿਹੜੀ ਹੋ ਸਕਦੀ ਹੈ ਉਹਦਾ ਵੀ ਗੁਰੂ ਜੀ ਨਾਲ ਸੀ ਐਂਡ ਜੋ ਸੰਗਤ ਉਦਣ ਹੈਗੀ ਸੀ ਨਾਲ ਵੀ ਕੁਡ ਸੀ ਦੀ ਪੇਨ ਜੋ ਸਭ ਦਾ ਮਾਪਿਆ ਹੈਗਾ ਉੱਥੇ ਵੀ ਸਭ ਮੁਝੇ ਸੋ ਜੋ ਉਹਨਾਂ ਦੇ ਵਚਨ ਹੈ ਇੱਕ ਇੱਕ ਅਕਸ਼ਰ ਇੱਕ ਇੱਕ ਗ੍ਰੰਥ ਦੇ ਬਰਾਬਰ ਹੈ ਇਸ ਤਰ੍ਹਾਂ ਉਹਨਾਂ ਨੇ ਇੱਕ ਵਾਰੀ ਬੁਲਾਇਆ ਸੀ ਅਗੇਨ ਕਿਚਨ ਪੈਨਲ ਤੇ ਉਦਣ ਚੱਲ ਰਿਹਾ ਸੀ ਸ਼ਬਦ ਬੰਦਗੀ ਕਰ ਬੰਦਗੀ ਤੇ ਗੁਰੂ ਜੀ ਨੇ ਹੱਥ ਕਰਕੇ ਬੁਲਾ ਲਿਆ ਤੇ ਉਦਣ ਵੀ ਬਾਈ ਗੋਡਸ ਗ੍ਰੇਸ ਹੈ ਨਾ ਦੇਰ ਵਾਜ਼ ਨਥਿੰਗ ਪਰਸਨਲ ਡਿਸਕਸਡ ਉਹਨਾਂ ਨੇ ਇਸ ਤਰ੍ਹਾਂ ਕਹਿਤਾ ਰਿਸਰਚ ਕਰੀ ਅੱਛਾ ਮੈਂ PGI ਚ ਸੀ ਥੋੜੀ ਬਹੁਤ ਕੀਤੀ ਹੋਈ ਸੀ ਸਾਈਕੈਟਰੀ ਚ ਕਰਨੀ ਹੁੰਦੀ ਹੈ ਡਿਸਰਟੇਸ਼ਨ ਇਹ ਤੇ PGI ਰਿਸਰਚ ਇੰਸਟੀਟਿਊਟ ਵੀ ਹੈਗਾ ਸੀ ਕਿ ਚੰਗਾ ਜੀ ਕਹਿੰਦੇ ਡਾਇਬਟੀਜ਼ ਤੇ ਕਰੀ ਨਾ ਮੇਰੇ ਬ੍ਰਦਰ ਨੂੰ ਵੀ ਕਿਹਾ ਹੋਇਆ ਅੱਛਾ ਹੁਣ ਆਪਣੀ ਸੋਚ ਤੇ ਹੁੰਦੀ ਹੈ ਨਾ ਕਿ ਠੀਕ ਹੈ ਅਸਾਂ ਕੀ ਗੁਰਜੀ ਬਦਲੀ ਕੀ ਕਹਿ ਰਹੇ ਕਿ ਡਾਇਬਟੀਜ਼ ਤੇ ਕਰਨੀ ਹੈ ਤੇ ਫਿਰ ਡਾਇਬਟੀਜ਼ ਦਾ ਪੇਪਰ ਕਿਸ ਤਰ੍ਹਾਂ ਆਏਗਾ ਅਸੀਂ ਤਾਂ ਮਤਲਬ ਮੈਂਟਲ ਇਲਨੈਸ ਤੇ ਕੰਮ ਕਰਨਾ ਹੈ ਉਹਦੇ ਪੇਪਰ ਤੇ ਹੈ ਪਰ ਚਲੋ ਗੁਰੂ ਜੀ ਵਿਖਾ ਦੇਣਗੇ ਸੋ ਦਿਸ ਇਜ਼ ਇੰਟਰਪ੍ਰੀਟੇਸ਼ਨ ਆਪਾਂ ਕਿਹਾ ਚਲੋ ਠੀਕ ਹੈ ਜੀ ਲਾਇਸੈਂਸ ਸੈਕਟਰੀ ਜਿਹੜੇ ਮੇਰੇ ਸੈਕਟਰੀਸ ਫਰੈਂਡ ਹੈ ਜਿਹੜੇ ਹਸਪੀਟਲ ਚ ਮਰੀਜ਼ ਵੇਖਦੇ ਹੈ ਉਹ ਸ਼ਾਇਦ ਡਾਇਬਟੀਜ਼ ਤੇ ਕਰਨਗੇ ਤੇ ਅਸੀਂ ਜੁੜ ਜਾਵਾਂਗੇ ਐਂਡ ਦੈਨ ਇਨ 2010 ਆਈ ਹੈਡ ਅ ਸੀਵੀਅਰ ਬੈਕ ਬੈਕ ਇਕ
ਉਹ ਬੈਕ ਐਕ ਤੇ ਹੋਈ 3 weeks ਬੈਡ ਰਿਡਨ ਬਟ ਯੈਸ MRI ਸਭ ਠੀਕ ਆ ਇਹ ਸਭ ਆਏ ਪਰ ਕੋਇਨਸੀਡੈਂਟਲ ਫਾਈਂਡਿੰਗ ਆਈ ਕਿ ਆਈ ਐਮ ਪ੍ਰੀ ਡਾਇਬੀਟਿਕ ਕਿ ਮੇਰੀ ਸ਼ੂਗਰ ਲੈਵਲ ਓਨੀ ਨਹੀਂ ਹੈ ਜਿੱਥੇ ਕਿ ਗੋਲੀ ਦਿੱਤੀ ਜਾਏ ਪਰ ਨੋਰਮਲ ਤੋਂ ਜ਼ਿਆਦਾ ਉਹ ਵੀ ਸਮਝ ਆ ਗਿਆ ਕਿ ਗੁਰੂ ਕਿਉਂ ਕਹਿ ਰਹੇ ਸੀ ਕਿ ਰਿਸਰਚ ਕਰੋ ਐਂਡ ਦੈਨ ਆਈ ਸਟਾਰਟਡ ਰੀਡਿੰਗ ਕਿ ਬਿਨਾਂ ਦਵਾਈ ਲਏ ਕੀ ਕੀਤਾ ਜਾਏ ਕਿ ਡਾਇਬਟੀਜ਼ ਠੀਕ ਰਹੇ ਤੇ ਸਾਡੀ ਇੰਡੀਅਨ ਪਾਪੂਲੇਸ਼ਨ ਚ ਡਾਇਬਟੀਜ਼ ਜ਼ਿਆਦਾ ਹੈ ਉਹ ਵੀ ਸਾਨੂੰ ਪਤਾ ਹੈ ਯੰਗ ਏਜ ਚ ਹੁੰਦੀ ਹੈ ਉਹ ਵੀ ਸਾਡੇ ਨਾਲ ਹੈ ਮੇਰੇ ਨਾਲ ਵੀ ਹੋਣਾ ਸੀ ਫੈਮਿਲੀ ਹਿਸਟਰੀ ਮੇਰੀ ਹੈਗੀ ਹੈ ਜ਼ਿਆਦਾਤਰ 3-4 ਸਾਲ ਇੰਡੀਅਨ ਪਾਪੂਲੇਸ਼ਨ ਚ 3-4 ਸਾਲ ਚ ਵੀ ਡਾਇਬਟਿਕ ਹੋ ਜਾਂਦੇ ਤੇ ਉਦੋਂ ਜਿਹੜੀ ਮੈਂ ਫਿਰ ਰਿਸਰਚ ਪੜ੍ਹੀ ਉਹ ਵੀ ਮੈਂ ਨਹੀਂ ਪੜ੍ਹੀ ਉਹ ਆਪਣੇ ਆਪ ਕਹਿ ਲਓ ਕਿ ਮੇਰੇ ਫੋਨ ਤੇ ਉਹ ਪੇਪਰ ਆ ਗਿਆ ਲਿਟਰਲੀ ਜਿਵੇਂ ਕਹਿੰਦੇ ਆਉਣਾ ਹੁੰਦਾ ਨਾ ਨਿਊਜ਼ ਚੈਨਲ ਤੇ ਫਲੈਸ਼ ਹੋਇਆ ਉਹ ਡਾਇਬਟੀਜ਼ ਦਾ ਮੋਸਟ ਰਿਪੂਟਡ ਜਰਨਲ ਜੋ ਮੈਂ ਕਦੀ ਜ਼ਿੰਦਗੀ ਚ ਨਾ ਪਹਿਲਾਂ ਵੇਖਿਆ ਨਾ ਬਾਅਦ ਚ ਵੇਖਿਆ ਨਾ ਉਦੋਂ ਵੀ ਨਹੀਂ ਵੇਖਿਆ ਕਿਉਂਕਿ ਟਰੁੱਥਫੁੱਲ ਬਸ ਰਿਪੋਰਟ ਹੀ ਵੇਖੀ ਉੱਥੇ ਲੋ ਕਾਰਬ ਡਾਇਟ ਜਦੋਂ ਹਲੇ ਲੋਕਾਂ ਨੇ ਸੁਣਿਆ ਨਹੀਂ ਸੀ ਇਟ ਵਾਜ਼ ਆਲ ਲੋ ਫੈਟ ਡਾਇਟ 2008-9-10 ਚ ਉਹਦੇ ਬਾਰੇ ਲਿਖਿਆ ਹੋਇਆ ਐਂਡ ਗੈਟਿੰਗ ਆਲ ਦੋਸ ਟ੍ਰਾਂਸ ਐਂਡ ਜਿਹੜੀਆਂ ਹੋਣ ਮਤਲਬ ਕਿ ਅੱਜ ਕੱਲ੍ਹ ਆਰ ਲਾਈਕ ਫੈਸ਼ਨ ਇਨ ਦੀ ਡਾਇਟ ਵਰਲਡ ਹੁਣ ਐਂਡ ਨਾਊ ਦੇ ਆਰ ਬੀਂਗ ਅਡੋਪਟਡ ਬਾਈ ਉਹ ਲਾਸਟ 5 ਈਅਰਸ ਦੇ ਵੀ ਅਡੋਪਟਡ ਹੈ ਨਾ ਉਦੋਂ ਪਹਿਲੀ ਸਟੱਡੀ ਸੀ ਉਹ ਐਂਡ ਵਿਦਆਊਟ ਐਨੀ ਐਫਰਟ ਇਟ ਲੈਂਡਡ ਇਨ ਮਾਈ ਕੋਨਸ਼ੀਅਸ ਐਂਡ ਬਾਈ ਗ੍ਰੇਸ ਹੁਣ 10-11 ਸਾਲ ਹੋ ਗਏ ਐਕਸਰਸਾਈਜ਼ ਸਾਡੇ ਕੋਲ ਹੁੰਦੀ ਨਹੀਂ ਇੰਡੀਅਨ ਜੀਨ ਹੈ ਮਤਲਬ ਜਿਹੜੀ ਮਾੜੀ ਵਾਲੀ ਹੁੰਦੀ ਹੈ ਐਕਸਰਸਾਈਜ਼ ਦੇ ਮਾਮਲੇ ਚ ਬਟ ਯੈਸ ਹਲੇ ਵੀ ਪ੍ਰੀ ਡਾਇਬਟਿਕ ਸਟੇਜ ਹੀ ਚੱਲ ਰਹੀ ਹੈ ਦੀ ਲੈਵਲਸ ਹੈਵ ਬੀਨ ਰਿਡਿਊਸਿੰਗ ਜਿੱਥੋਂ ਸ਼ੁਰੂ ਹੋਏ ਸੀ ਉੱਥੋਂ ਓਵਰ ਦੀ ਈਅਰਸ ਹਲੇ ਵੀ ਰਿਡਿਊਸ ਹੀ ਹੋ ਰਹੇ ਹੈ ਐਂਡ ਲਾਸਟ ਵਨ ਵਾਜ਼ ਵਿਦ ਇਨ ਨੋਰਮਲ ਰੇਂਜ ਦੋ ਅਗੇਨ ਨਥਿੰਗ ਆਈ ਕੁਡ ਹੈਵ ਡਨ ਅਬਾਊਟ ਇਟ ਸੋ ਦੈਟ ਵਾਜ ਵਾਟ ਹਿਜ ਮੀਨਿੰਗ ਆਫ ਰਿਸਰਚ ਵਾਜ ਕਿ ਤੁਸੀਂ ਡਾਇਬਟੀਜ਼ ਰਿਸਰਚ ਕਰੋ ਸੋ ਸਮਝਣਾ ਕਿੱਥੋਂ ਗੁਰੂ ਨੇ ਸੋਰੀ ਕੈਨ ਯੂ ਲਿਸਨ ਮੀ ਕਿਉਂਕਿ ਮੇਰੇ ਕੰਪਿਊਟਰ ਤੋਂ ਜੀ ਅੰਕਲ ਓਕੇ ਥੈਂਕ ਯੂ ਸੋ ਦੇਖੋ ਗੁਰੂ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ ਉਹ ਮੰਨਣ ਚ ਮਜ਼ਾ ਹੈ ਕੀ ਸਮਝਾ ਰਿਹਾ ਕੀ ਸਮਝਣਾ ਹੈ ਉਹ ਆਪਣੇ ਆਪ ਗੁਰੂ ਵੇਖਦਾ ਕਿਉਂਕਿ ਹਲੇ ਵੀ ਉਹਨਾਂ ਨੇ ਕਈ ਚੀਜ਼ਾਂ ਕਹੀਆਂ ਸੀ ਜਿਹੜੀਆਂ ਹਲੇ ਵੀ ਉਹਨਾਂ ਦੀ ਮੇਰ ਹੋਈ ਸਮਝ ਆਉਂਦੀਆਂ ਕਿਉਂਕਿ ਆਪਣੇ ਮੋਟੀ ਬੁੱਧੇ ਨਾਲ ਤਾਂ ਜੋ ਸਮਝਿਆ ਉਹ ਤਾਂ ਨਹੀਂ ਉਹਨੇ ਤਾਂ ਸਮਝਾਤਾ ਉਹਨਾਂ ਨੇ ਸੋ ਟਿਲ ਦੈਟ ਟਾਈਮ ਯੈਸ ਈਵਨ ਨਾਓ ਇਟ ਇਜ਼ ਐਨ ਐਫਰਟਲੈਸ ਜਰਨੀ ਸਿੰਪਲ ਜਿਹੜੇ ਉਹਨਾਂ ਨੇ ਜੇ ਨਿਸਕਾਰ ਜੋ ਥੋੜਾ ਬਹੁਤ ਮੋਟੀ ਬੁੱਧੀ ਚ ਪਿਆ ਇਹ ਹੈ ਕਿ ਉਹਨਾਂ ਨੇ ਹਿਊਮਨ ਫਾਰਮ ਇਹਦੇ ਵਾਸਤੇ ਕੀਤੀ ਕਿ ਉਹਨਾਂ ਨਾਲ ਪਿਆਰ ਕਰੋ ਰੱਬ ਨਾਲ ਪਿਆਰ ਕਰੋ ਫੇਥ ਉਹਦੇ ਦਿੰਦੇ ਹੈ ਜਿਸ ਤਰ੍ਹਾਂ ਬੱਚਾ ਮਾਪਿਆਂ ਨੂੰ ਪਿਆਰ ਕਰਦਾ ਨਾ ਬਚਪਨ ਚ ਜਿਹੜੇ ਉਸ ਤੋਂ ਵੀ ਵੱਡੇ ਮਾਪੇ ਨੇ ਜਿਹੜੇ ਅਗਲਾ ਜਨਮ ਵੀ ਤੇ ਪਿਛਲਾ ਜਨਮ ਵੀ ਸਵਾਰਦੇ ਨੇ ਉਹਨਾਂ ਦੇ ਨਾਲ ਪਿਆਰ ਕਰੋ ਬਾਕੀ ਉਹ ਸੰਭਾਲ ਲੈਂਦੇ ਆ ਫੇਥ ਕਰਮਾਂ ਦੇ ਇਹਦੇ ਵਾਸਤੇ ਕਰਮ ਇਜ਼ ਨੋਟ ਇੰਪੋਰਟੈਂਟ ਬਾਈ ਗ੍ਰੇਸ ਦੈਟ ਵੀ ਹੈਵ ਸੀਨ ਕਿਉਂਕਿ ਕਰਮ ਤਾਂ ਮੇਰੇ ਕੋਈ ਵੀ ਚੰਗੇ ਨਹੀਂ ਹੈ ਹੋਣਗੇ ਵੀ ਤੇ ਮਤਲਬ ਆਈ ਕੈਨ ਕਾਊਂਟ ਦੈਮ ਔਨ 1 or 2 ਫਿੰਗਰ ਟਿਪਸ ਪਰ ਫਿਰ ਵੀ ਰੱਬ ਹੈਗਾ ਰੋਜ਼ ਹੈਗਾ ਹਰ ਵੇਲੇ ਹੈਗਾ ਉਹ ਉਹਨਾਂ ਦੀ ਮਿਹਰ ਤੇ ਨਿਆਮਤ ਹੈ ਸੋ ਦੈਟ ਸੋ ਦੈਟ ਇਜ਼ ਵਾਟ ਹੈਜ਼ ਬੀਨ ਮਾਈ ਜਰਨੀ ਐਂਡ ਬਾਈ ਗ੍ਰੇਸ ਇਟ ਕੰਟੀਨਿਊਸ ਐਂਡ ਵੀ ਸਾਡੀ ਬਲੈਸਿੰਗ ਇਹ ਕਿ ਸੰਗਤ ਜੁੜਦੀ ਰਹੇ ਸੰਗਤ ਆਉਂਦੀ ਰਹੇ ਡਾਕਟਰੀ ਤੇ ਗੁਰਜੀ ਨੇ ਇੱਕ ਦਿਨ ਦੱਸਤੀ ਸੀ ਬੈਠੇ ਸੀ ਛੋਟੇ ਮੰਦਰ ਚ ਤੇ ਗੁਰਜੀ ਨੇ ਗੱਲਾਂ ਕੀਤੀਆਂ ਉਹਨੇ ਫਿਰ ਇੱਕ ਹੋਰ ਸੰਗਤ ਦਾ ਆਇਆ ਫਿਰ ਡਾਕਟਰ ਕੋਲ ਘੁੰਮਿਆ ਡਾਕਟਰ ਨੇ ਘੁਮਾਇਆ ਤੇ ਕੁਛ ਹੋਇਆ ਨਹੀਂ ਐਂਡ ਦੈਨ ਗੁਰੂ ਜੀ ਨੇ
ਗੁਰੂ ਜੀ ਦੇ ਫਾਰਮੂਲੇ ਹੁੰਦੇ ਸੀ, ਜਾਂ ਕਹਿ ਲਓ ਚਮਚ ਕਹਿ ਲਓ, ਜਾਂ ਕਾਪਰ ਟੰਬਲ ਕਹਿ ਲਓ, ਜਾਂ ਬਾਕੀ ਜਿਹੜੇ ਹੈਗੇ ਸੀ ਉਹਨਾਂ ਦੇ। ਸੋ ਉਹ ਹੁਕਮ ਦਿੱਤਾ ਲੋਟੇ ਚ ਪਾਣੀ ਪੀਓ ਤੇ ਇਸ਼ਨਾਨ ਕਰੋ, ਐਂਡ ਜੋ ਡਾਕਟਰ ਨਹੀਂ ਕਰ ਪਾਏ ਉਹ ਹੋ ਗਿਆ। ਐਂਡ ਗੁਰੂ ਜੀ ਅਗੇਨ ਸਮਾਈਲਡ ਐਂਡ ਸੈਡ, ਦੇਖਿਆ ਡਾਕਟਰ ਮਿਸਤਰੀ ਹੁੰਦੇ ਆ, ਬਸ ਕਰਨਾ ਤੇ ਮੈਂ। ਐਂਡ ਆਈ ਰਿਮੈਂਬਰ ਵਟ ਆਈ ਸੈਡ ਕਿ ਗੁਰੂ ਜੀ ਮਿਸਤਰੀ ਵੀ ਕੀ ਹੁੰਦੇ ਆ, ਅਸੀਂ ਤਾਂ ਲੇਬਰਰ ਹੁੰਦੇ ਹਾਂ। ਮਿਸਤਰੀ ਨੂੰ ਥੋੜਾ ਪਤਾ ਹੁੰਦਾ ਕਿ ਕਿੱਥੇ ਕਿੰਨਾ ਚੋਟ ਨਾਲ ਮਾਰਨਾ, ਕਦੀ ਕਦੀ ਡਾਕਟਰ ਤੇ ਉਹ ਵੀ ਨੀ ਜਾਣਦਾ, ਬਸ ਜਿਸ ਤਰ੍ਹਾਂ ਹਥੌੜਾ ਲੈ ਕੇ ਮਾਰਨਾ ਵੀ ਮਾਰਨਾ। ਸੋ ਵੈਰੀ ਸਟਲੀ ਬੜੇ ਪਿਆਰ ਨਾਲ ਸਮਝਾਉਂਦੇ ਸੀ ਕਿ ਤੁਸੀਂ ਰੱਬ ਦੇ ਵਿੱਚ ਹੋ, ਰੱਬ ਤੁਹਾਡੇ ਵਿੱਚ ਆਇਆ ਹੋਇਆ। ਤਾਂ ਇਹ ਕਹਿੰਦੇ ਸੀ ਕਿ ਇਟਸ ਐਂਡ ਬਟਸ ਛੱਡੋ, ਕਿਉਂਕਿ ਵੇਖੋ ਜੇ ਰੱਬ ਨਹੀਂ ਮਿਲਿਆ ਖੋਜ ਰਹੇ ਹੋ ਠੀਕ ਹੈ, ਜੇ ਤੁਹਾਡੇ ਸਾਹਮਣੇ ਬੈਠਾ, ਜੋ ਕਈ ਜ਼ਿੰਦਗੀਆਂ ਚ ਸਮਝ ਨਹੀਂ ਆਇਆ, ਜੋ ਕਈ ਗ੍ਰੰਥਾਂ ਚ ਸਮਝ ਨਹੀਂ ਆਇਆ, ਉਹ ਤੁਹਾਡੇ ਨਾਲ ਆ ਕੇ ਬੈਠਾ, ਤੁਹਾਡੇ ਨਾਲ ਆ ਕੇ ਖਾ ਪੀ ਰਿਹਾ, ਸਾਰਾ ਕਰ ਰਿਹਾ। ਉਹਦੇ ਚ ਵੀ ਤੁਸੀਂ ਇਫ ਐਂਡ ਬਟ ਚ ਟਾਈਮ ਕੱਢਣਾ ਹੈ, ਮਤਲਬ ਫਿਰ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ। ਗੁਰੂ ਨੇ ਫਿਰ ਉੱਥੇ ਮਿਹਰ ਕੀਤੀ ਹੈ, ਜਦੋਂ ਨਹੀਂ ਸੀ ਬੁੱਧੀ, ਜਦੋਂ ਉਹਨਾਂ ਨੂੰ ਗੁਰੂ ਹੀ ਮੰਨਿਆ ਸੀ ਹਲੇ, ਜਾਂ ਜਦੋਂ ਗੁਰੂ ਵੀ ਨੀ ਸਮਝ ਆਇਆ ਸੀ, ਉਦੋਂ ਵੀ ਕਲਿਆਣ ਕਰ ਰਹੇ ਸੀ, ਉਦੋਂ ਵੀ ਬੁੱਧੀ ਸਾਫ ਕਰ ਰਹੇ ਸੀ, ਉਦੋਂ ਵੀ ਅਗਲੇ ਸਟੈਪ ਵਾਸਤੇ ਲੈ ਕੇ ਜਾ ਰਹੇ ਸੀ। ਤੇ ਸਾਡੇ ਗੁਰੂ ਦੀ ਖੂਬਸੂਰਤੀ ਤੇ ਇਹ ਕਿ ਜਿੱਥੇ ਤੁਸੀਂ ਹੈਗੇ ਹੋ ਉੱਥੇ ਹੀ ਫੜ ਲੈਂਦੇ ਤੁਹਾਨੂੰ, ਉੱਥੇ ਤੁਹਾਡੀ ਬਾਂਹ ਫੜਦੇ ਹੈ, ਫੇਰ ਚਲਾਉਂਦੇ ਹੈ। ਪਰ ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਸਾਹਮਣੇ ਕੋਸਮੋਸ ਕਹਿ ਲਓ, ਰੱਬ ਕਹਿ ਲਓ, ਸਭ ਦਾ ਨਿਸਤਾਰ ਤੁਹਾਡੇ ਸਾਹਮਣੇ ਬੈਠਾ ਹੈ, ਫਿਰ ਕਿ ਮੇਰੇ ਚ ਫੇਤ ਨਹੀਂ ਆਇਆ ਤੇ ਮੈਂ ਹਲੇ ਇਹ ਟੈਸਟ ਕਰਨਾ, ਜਾਂ ਇਸ ਤਰ੍ਹਾਂ ਹੋਏਗਾ, ਇਹ ਕਰਾਂਗੇ, ਆਪਣੇ ਟਾਈਮ ਜਾਇਆ ਕਰਨਾ। ਇਹਦੇ ਵਾਸਤੇ ਉਹਨਾਂ ਦੀ ਮਿਹਰ ਨੂੰ ਮੰਨੋ, ਉਹਨਾਂ ਦੀ ਮਿਹਰ ਇਹੀ ਹੈ ਕਿ ਦਿਮਾਗ ਤੋਂ ਛੱਡੋ, ਦਿਲ ਨਾਲ ਜੁੜੋ, ਇਫ ਬਟਸ ਲੋਜਿਕ ਸਭ ਟੱਠੇ ਕੁਛ, ਚਰਨ ਫੜ ਲਓ, ਆਪਣੇ ਆਪ ਜ਼ਿੰਦਗੀ ਫਿਰ ਅੱਗੇ ਚੱਲਦੀ ਹੈ। ਜੈ ਗੁਰੂ ਜੀ।